जस टीवी देख रहे हो तुसी, मैं केपी सिंह टू द पॉइंट विद तुहाडा सब दा स्वागत करता है। खेती कानूनों ते किसान अंदोलन लगातार जारी है, जिहड़ा उन्होंने अपनी रणनीतियां उलीकदियां है वो उलीकते पए है, पर इस सब दे विचाले सियासत आपदे तरीके नाल इस पूरे मामले नूं नजिठना चाहुंदी है। कैप्टन अमरिंदर सिंह ने कहा कि राष्ट्रपति नूं मिलन चलो, ਕਿਹੜੀ ਕਿਹੜੀ ਪਾਰਟੀ ਨੂੰ ਅਪੀਲ ਕੀਤੀ ਹੈ, ਕਿਹਨੂੰ ਕਿਹਨੂੰ ਸੱਦਾ ਦਿੱਤਾ ਅਤੇ ਕਿਸ ਨੇ ਇਸ ਨੂੰ ਕਬੂਲਣ ਤੋਂ ਮਨ੍ਹਾ ਕਰ ਦਿੱਤਾ, ਅਤੇ ਉਸ ਦੇ ਨਾਲ ਸਵਾਲ ਉਹਨਾਂ ਨੇ ਕੀਤਾ ਰਾਸ਼ਟਰਪਤੀ ਨੂੰ ਹੀ ਕਿਉਂ, ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ ਮਿਲਦੇ ਤੁਸੀਂ। ਪਰ ਕੈਪਟਨ ਅਮਰਿੰਦਰ ਸਿੰਘ ਨੇ ਸਭ ਦੇ ਵਿਚਾਲੇ ਕਿਹੜਾ ਕਿਹੜਾ ਜ਼ੋਰ ਲਾ ਦਿੱਤਾ, ਪਿਊਸ਼ ਗੋਇਲ ਨੂੰ ਚਿੱਠੀ ਲਿਖ ਦਿੱਤੀ, ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਦੀ ਡਿਊਟੀ ਲਗਾ ਦਿੱਤੀ, ਇਸ ਤੋਂ ਇਲਾਵਾ JP ਨੱਡਾ ਦੇ ਨਾਮ ਖੁੱਲ੍ਹੀ ਚਿੱਠੀ ਲਿਖ ਦਿੱਤੀ, ਬਹੁਤ ਕੁਛ ਹੋ ਗਿਆ। ਪਰ ਇਸ ਸਭ ਦੇ ਵਿਚਾਲੇ ਸਵਾਲ ਅਸੀਂ ਇਹ ਪੁੱਛਾਂ ਕਿ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨੂੰ ਮਿਲ ਕੇ ਮਸਲੇ ਦਾ ਹੱਲ ਹੋ ਸਕਦਾ ਹੈ? ਇਸ ਸਭ ਦੇ ਨਾਲ ਜੁੜਿਆ ਹੋਇਆ ਵੱਡਾ ਸਵਾਲ ਇੱਕੋ ਹੀ ਹੈ, ਕਿਹੜੀ ਮਿਲਣੀ ਨਾਲ ਮਸਲੇ ਦਾ ਹੱਲ? ਵੱਡਾ ਸਵਾਲ ਇਸ ਡਿਬੇਟ ਵਿੱਚ ਜਿਹੜਾ ਰੱਖਿਆ ਗਿਆ ਉਹ ਤੁਹਾਨੂੰ ਸਵਾਲ ਦੱਸ ਦਈਏ। ਸਵਾਲ ਹੈ, ਕੈਪਟਨ ਅਤੇ ਪ੍ਰੈਜੀਡੈਂਟ ਦੀ ਥਾਂ PM ਨਾਲ ਮਿਲਣੀ ਦੇ ਪ੍ਰੈਸ਼ਰ ਪਿੱਛੇ ਕਿਹੜੀ ਪੋਲਿਟਿਕਸ ਹੈ? ਇਸੇ ਸਵਾਲ 'ਤੇ ਅਸੀਂ ਬਹਿਸ ਕਰਾਂਗੇ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰੁਫ ਕਰਾ ਰਿਹਾ। ਪ੍ਰੋਫੈਸਰ ਮਨਜੀਤ ਸਿੰਘ ਪੋਲੀਟੀਕਲ ਐਨਲਿਸਟ ਨੇ, ਹਰਦੀਪ ਸਿੰਘ ਕਿੰਗਰਾ ਕਾਂਗਰਸ ਦੇ ਬੁਲਾ ਰਹੇ ਆ, ਡਾਕਟਰ ਕਮਲਜੀਤ ਸਿੰਘ ਸੋਈ ਭਾਰਤੀ ਜਨਤਾ ਪਾਰਟੀ ਦੇ ਬੁਲਾ ਰਹੇ ਆ, ਸਤਿ ਸ਼੍ਰੀ ਅਕਾਲ ਜੀ, ਜਗਤਾਰ ਸਿੰਘ ਸੰਘੇੜਾ ਆਮ ਆਦਮੀ ਪਾਰਟੀ ਦੇ ਬੁਲਾ ਰਹੇ ਆ, ਸਾਰੇ ਮਹਿਮਾਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਸਰ। ਪਹਿਲਾ ਸਵਾਲ ਹਰਦੀਪ ਸਿੰਘ ਕਿੰਗਰਾ, ਮੈਂ ਪਹਿਲਾਂ ਹੀ ਮਹਿਮਾਨਾਂ ਨੂੰ ਤਾਕੀਦ ਕਰਦਾ ਸਰ, ਜਿਹੜਾ ਸਵਾਲ ਕੀਤਾ ਜਾਵੇ ਉਸ ਸਵਾਲ ਦਾ ਜਵਾਬ ਦਿਆ ਕਰੋ ਕਿਰਪਾ ਕਰਕੇ, ਜੇ ਉਸ ਸਵਾਲ ਦਾ ਜਵਾਬ ਨਹੀਂ ਹੈਗਾ ਦੱਸ ਦਿਆ ਕਰੋ, ਤੁਹਾਡਾ ਸਵਾਲ ਪਸੰਦ ਨਹੀਂ ਗਾ ਸਰ, ਮੈਂ ਕੋਸ਼ਿਸ਼ ਕਰ ਲੂੰਗਾ ਤੁਹਾਡੇ ਤੋਂ ਸਿੱਖਣ ਦੀ, ਹੋਰ ਕੋਈ ਸਵਾਲ ਕਰ ਲੂੰਗਾ। ਹਰਦੀਪ ਸਿੰਘ ਕਿੰਗਰਾ, ਰਾਸ਼ਟਰਪਤੀ ਨੂੰ ਤੁਸੀਂ ਕਿਉਂ ਮਿਲਣਾ ਚਾਹੁੰਦੇ ਹੋ, ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ? ਹਰਦੀਪ ਸਿੰਘ ਕਿੰਗਰਾ, ਦੇਖੋ ਰਾਸ਼ਟਰਪਤੀ ਨੂੰ ਇਸ ਕਰਕੇ ਮਿਲਣਾ ਚਾਹੁੰਦੇ ਹਾਂ ਕਿ ਰਾਸ਼ਟਰਪਤੀ ਹੀ ਕੰਸੈਂਟ ਦੇ ਸਕਦੇ ਹੈ ਜਿਹੜਾ ਐਕਟ ਪੰਜਾਬ ਨੇ ਅਮੈਂਡ ਕੀਤੇ ਹੈ ਕੇਂਦਰ ਦੇ ਤਿੰਨੇ, ਔਰ ਇਹ ਪਹਿਲੀ ਵਾਰੀ ਨਹੀਂ ਹੋਇਆ। ਰਾਸ਼ਟਰਪਤੀ ਨੇ ਸੈਂਕੜੇ ਕੇਸਾਂ ਦੇ ਵਿੱਚ ਕੇਂਦਰ ਦੇ ਕਾਨੂੰਨਾਂ ਦੀ ਅਮੈਂਡਮੈਂਟ ਨੂੰ ਮਨਜ਼ੂਰੀ ਦਿੱਤੀ ਹੈ, ਪੰਜਾਬ ਦੇ ਵਿੱਚ ਵੀ ਐਜੂਕੇਸ਼ਨ ਐਕਟ ਦੀ ਅਮੈਂਡਮੈਂਟ ਨੂੰ ਮਨਜ਼ੂਰੀ ਦਿੱਤੀ ਹੈ, ਸਿਹਤ ਦੇ ਐਕਟ ਨੂੰ ਮਨਜ਼ੂਰੀ ਦਿੱਤੀ ਹੈ, ਹੋਰ ਬਹੁਤ ਸਾਰੇ ਐਕਟਾਂ ਨੂੰ ਮਨਜ਼ੂਰੀ ਜਿਹੜੀ ਹੈ ਰਾਸ਼ਟਰਪਤੀ ਜੀ ਨੇ ਦਿੱਤੀ ਹੈ। ਹਰਦੀਪ ਸਿੰਘ ਕਿਹੜੇ ਕਿ ਕੇਂਦਰ ਦੇ ਐਕਟ ਅਮੈਂਡ ਹੋਏ ਸੀ? ਹਰਦੀਪ ਸਿੰਘ ਕਿੰਗਰਾ, ਤੁਸੀਂ ਜਿਹੜੀ ਗੱਲ ਕਹੀ ਹੈ ਕਿ ਜਿਹੜੇ ਅਮੈਂਡ ਕੀਤੇ ਐਕਟ ਹੈ ਉਸ ਦੇ ਸੰਦਰਭ ਵਿੱਚ ਤੁਸੀਂ ਰਾਸ਼ਟਰਪਤੀ ਨੂੰ ਮਿਲਣਾ ਚਾਹੁੰਦੇ ਹੋ, ਇਹਦਾ ਮਤਲਬ ਖੇਤੀ ਕਾਨੂੰਨ ਰੱਦ ਕਰਾਉਣ ਵਾਲੀ ਤੁਹਾਡੀ ਮੰਗ ਖਤਮ ਹੋ ਚੁੱਕੀ ਹੈ? ਦੇਖੋ ਸਾਡੀ, ਦੇਖੋ ਜਦੋਂ ਖੇਤੀ ਕਰਾਉਣ ਜਿਹੜੇ ਕਾਨੂੰਨ ਨੂੰ ਰੱਦ ਕਰਨ ਦੀ ਮੰਗ ਕਿਸਾਨਾਂ ਦੀ ਹੈ, ਸਾਨੂੰ ਤਾਂ ਇਹ ਕਿਹਾ ਗਿਆ ਸੀ ਕਿ ਤੁਸੀਂ ਅਮੈਂਡਮੈਂਟ ਲਿਆਓ। ਸਰ ਤੁਸੀਂ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ, ਹਰਦੀਪ ਸਿੰਘ ਕਿੰਗਰਾ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ। ਹਾਂ ਹਾਂ ਮੈਂ ਬਿਲਕੁਲ ਦੇ ਰਿਹਾ, ਮੈਂ ਤੁਹਾਨੂੰ ਰਿਕਾਰਡਿੰਗ ਦਿਖਾ ਦੇਣਾ ਜਿਹੜੇ ਕਿਹਾ ਹੈਗਾ ਪੰਜਾਬ ਦੇ ਜਿਹੜੇ ਬਿੱਲ ਲੈ ਕੇ ਆਏ ਸੀ, ਜਿਹੜੇ ਐਕਟ ਅਮੈਂਡ ਕੀਤੇ ਆ ਉਹਨਾਂ ਦੀਆਂ ਸਾਰੇ ਪਾਰਟੀਆਂ ਨੇ ਸਪੋਰਟ ਕੀਤੀਆਂ। ਚਲੋ ਹਰਦੀਪ ਸਿੰਘ ਕਿੰਗਰਾ, ਮੈਂ ਥੋੜ੍ਹਾ ਜਿਹਾ ਕਲੈਰੀਫਾਈ ਕਰ ਲਾਂ ਤੁਹਾਡੇ ਤੋਂ, ਖੇਤੀ ਕਾਨੂੰਨ ਤੁਹਾਨੂੰ ਮਨਜ਼ੂਰ ਆ ਸੈਂਟਰ ਦੇ? ਦੇਖੋ ਖੇਤੀ ਕਾਨੂੰਨ ਉਹ ਮਨਜ਼ੂਰ ਹੈ ਜਿਹੜੀ ਪੰਜਾਬ ਨੇ ਅਮੈਂਡਮੈਂਟ ਕੀਤੀ ਹੈ, ਜਿਹੜੀ ਉਹਦੇ ਨਾਲ ਅਮੈਂਡਮੈਂਟ ਤਾਂ ਅਸੀਂ ਕੀਤੀ ਹੈ ਨਾ ਉਹਦੇ 'ਚ ਅਮੈਂਡਮੈਂਟ, ਜੇ ਅਸੀਂ ਕਹਾਂਗੇ ਸਾਨੂੰ ਤਾਂ ਅਮੈਂਡਮੈਂਟ ਆਪਦੀ ਮਨਜ਼ੂਰ ਨਹੀਂ, ਵਟ ਕਾਈਂਡ ਆਫ ਸਟੇਟਮੈਂਟ ਦੈਟ ਵਿਲ ਬੀ, ਅਸੀਂ ਜੋ ਅਮੈਂਡਮੈਂਟ ਕੀਤੀ ਹੈ ਵੀ ਮਸਟ ਸਟਿਕ ਟੂ ਇਟ। ਚਲੋ ਠੀਕ ਹੈ ਸਰ, ਠੀਕ ਹੈ। ਪ੍ਰਧਾਨ ਮੰਤਰੀ ਨੂੰ ਤੁਸੀਂ ਨਹੀਂ ਮਿਲਣਾ ਚਾਹੁੰਦੇ? ਵੇਖੋ ਪ੍ਰਧਾਨ ਮੰਤਰੀ ਦੇ ਕੋਲੇ ਜਾਣੇ ਹੀ ਨਹੀਂ ਇਹ। ਚਲੋ ਜਾਣੇ ਰਾਸ਼ਟਰਪਤੀ ਕੋਲੇ, ਗਵਰਨਰ ਕੋਲੋਂ। ਹਰਦੀਪ ਸਿੰਘ ਕਿੰਗਰਾ, ਇਸ ਤੋਂ ਪਹਿਲਾਂ ਤੁਸੀਂ ਇੱਥੇ ਹੀ ਇੱਕ ਸਟੇਟਮੈਂਟ ਦਿੱਤੀ ਸੀਗੀ ਕਿ ਆਰਡੀਨੈਂਸ 'ਤੇ ਜਿਹੜੇ ਰਾਸ਼ਟਰਪਤੀ ਨੇ ਮੋਹਰ ਲਾਈ ਹੋਵੇ, ਜਿਹੜੇ ਕਾਨੂੰਨਾਂ 'ਤੇ ਰਾਸ਼ਟਰਪਤੀ ਨੇ ਮੋਹਰ ਲਾਈ ਹੋਵੇ ਉਸ ਰਾਸ਼ਟਰਪਤੀ ਕੋਲੋਂ ਸਾਨੂੰ ਮਿਲੂਗਾ ਕੀ? ਹਰਦੀਪ ਸਿੰਘ ਕਿੰਗਰਾ, ਮੈਨੂੰ ਲੱਗਦਾ ਅੱਜ ਤੁਸੀਂ ਆਪਦੀ ਸਟੇਟਮੈਂਟ ਤੋਂ ਪਾਸੇ ਹੋ ਗਏ ਹੋ। ਹਾਂ ਹਾਂ ਨਹੀਂ ਨਹੀਂ ਹੋਇਆ, ਮੈਂ ਜਵਾਬ ਦਿੰਦਾਗਾ। ਦੇਖੋ ਜਿਹੜੇ ਆਰਡੀਨੈਂਸ ਦੇ ਉੱਤੇ ਰਾਸ਼ਟਰਪਤੀ ਨੇ ਮੋਹਰ ਲਾਈ ਸੀ, ਜਦੋਂ ਉਹ ਆਰਡੀਨੈਂਸ ਪਾਰਲੀਮੈਂਟ ਦੇ ਵਿੱਚ ਬਿੱਲ ਦੇ ਤੌਰ ਤੇ ਗਏ ਤੇ ਪਾਸ ਹੋ ਕੇ ਰਾਸ਼ਟਰਪਤੀ ਕੋਲੇ ਗਏ, ਰਾਸ਼ਟਰਪਤੀ ਉਹਨੂੰ ਮਨਾ ਨਹੀਂ ਕਰ ਸਕਦੇ ਸੀ ਕਿਉਂਕਿ ਰਾਸ਼ਟਰਪਤੀ ਨੇ ਆਰਡੀਨੈਂਸ ਜਾਰੀ ਕੀਤੇ ਸੀ, ਪਰ ਪੰਜਾਬ ਸਰਕਾਰ ਨੇ ਉਹਨਾਂ ਐਕਟਾਂ ਦੇ ਵਿੱਚ ਅਮੈਂਡਮੈਂਟ ਲਿਆਂਦੀ ਹੈ, ਉਹ ਅਮੈਂਡਮੈਂਟ ਗਵਰਨਰ ਸਾਹਿਬ ਰਾਸ਼ਟਰਪਤੀ ਨੂੰ ਭੇਜਣਗੇ, ਉਹ ਰਾਸ਼ਟਰਪਤੀ ਮਨਜ਼ੂਰ ਕਰ ਸਕਦੇ ਹੈ। ਮੇਰੀ ਸਟੇਟਮੈਂਟ ਬਿਲਕੁਲ ਅੱਜ ਵੀ ਉਹੀ ਹੈ। ਚਲੋ ਠੀਕ ਹੈ, ਡਾਕਟਰ ਕਮਲਜੀਤ ਸੋਈ, ਜਿਸ ਤਰੀਕੇ ਨਾਲ ਕਾਂਗਰਸ ਕਹਿ ਰਹੀ ਹੈ ਕਿ ਸਾਰੀਆਂ ਪਾਰਟੀਆਂ ਨੂੰ ਨਾਲ ਚੱਲੋ ਜਾਂ ਜਿਹਨੂੰ ਜਿਹਨੂੰ ਸੱਦਾ ਦਿੱਤਾ, ਤੁਹਾਨੂੰ ਤਾਂ ਮਿਲਿਆ ਨਹੀਂ ਹੋਣਾ ਸੱਦਾ ਡਾਕਟਰ ਕਮਲਜੀਤ ਸੋਈ, ਜੇ ਮਿਲਿਆ ਤਾਂ ਸਰ ਤੁਸੀਂ ਕੀ ਕਰਦੇ ਪੰਜਾਬ ਦੇ ਹਿੱਤਾਂ ਦੇ ਲਈ? ਪਹਿਲਾ ਸਵਾਲ ਪੰਜਾਬ ਦੇ ਹਿੱਤਾਂ ਦੇ ਲਈ ਹੈ, ਉਸ ਤੋਂ ਬਾਅਦ ਸੈਂਟਰ ਵਾਲਾ ਸਵਾਲ ਕਰੂੰਗਾ ਡਾਕਟਰ ਸੋਈ। ਦੇਖੋ ਇਸੀ ਗੱਲ ਹੈਗੀ ਹੈ ਕਿ ਜਦੋਂ ਅਸੀਂ ਕਹਿ ਰਹੇ ਹਾਂ, ਪਹਿਲਾਂ ਹੀ ਕਹਿ ਰਹੇ ਹਾਂ ਕਿ ਜਿਹੜੇ ਆ ਬਿੱਲ ਆਏ ਨੇ ਆ ਬਿਲਕੁਲ ਕਿਸਾਨ ਹਿੱਤੈਸ਼ੀ ਆਏ ਨੇ, ਕਿਸਾਨਾਂ ਦੀ ਇਨਕਮ ਵਧਾਉਣ ਵਾਸਤੇ ਆਏ ਨੇ,
ਤੇ ਸਾਨੂੰ ਸੱਦਾ ਦੇਣ ਨਾ ਦੇਣ ਸਾਡੀ ਸਰਕਾਰ ਸੈਂਟਰ ਚ ਹੈ ਅਲਟੀਮੇਟਲੀ ਐਸਾ ਕਿੰਗਲਾ ਸਾਹਿਬ ਨੂੰ ਪਤਾ ਨਹੀਂ ਹੈ ਜਦੋਂ ਵੀ ਗਵਰਨਰ ਸਾਹਿਬ ਸਾਈਨ ਕਰਨਗੇ ਉਸ ਤੋਂ ਬਾਅਦ ਬਿੱਲ ਜਿਹੜੇ ਹੈਗੇ ਆ ਕੈਬਨਿਟ ਚ ਜਾਣੇ ਨੇ ਪਹਿਲਾਂ ਉਹ ਰਿਵਿਊ ਹੋਣੇ ਨੇ ਉਸ ਤੋਂ ਬਾਅਦ ਕੈਬਨਿਟ ਹੀ ਉਹਨੂੰ ਜੇ ਚਾਹੇ ਤੇ ਫਾਰਵਰਡ ਕਰ ਸਕਦੀ ਹੈ ਪ੍ਰੈਜ਼ੀਡੈਂਟ ਨੂੰ ਸ਼ਾਇਦ ਆਹੋ ਹੀ ਪ੍ਰੋਟੋਕੋਲ ਹੈ ਉਲਦੋ ਮੈਂ ਕਨਸਟੀਟਿਊਸ਼ਨਲ ਐਕਸਪਰਟ ਨਹੀਂ ਹਾਂ ਲੇਕਿਨ ਮੈਨੂੰ ਜੋ ਪ੍ਰੋਟੋਕੋਲ ਪਤਾ ਚੱਲਿਆ ਹੈਗਾ ਕਿ ਪ੍ਰੋਟੋਕੋਲ ਆਹੋ ਹੀ ਹੈ ਕਿ ਉਹ ਜਿਹੜੇ ਬਿੱਲ ਹੈਗੇ ਨੇ ਗਵਰਨਰ ਨੇ ਚਾਹੇ ਰਾਸ਼ਟਰਪਤੀ ਕੋ ਗਵਰਨਰ ਭੇਜੇ ਆਫਟਰ ਗਵਰਨਰ ਸਾਈਨ ਡਾਕਟਰ ਸੋਈ ਇਹਦਾ ਮਤਲਬ ਤੁਸੀਂ ਇਹ ਮੰਨ ਕੇ ਚੱਲਦੇ ਹੋ ਕਿ ਜੇ ਗਵਰਨਰ ਸਾਹਿਬ ਸਾਈਨ ਕਰਦੇ ਆ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਣਾ ਚਾਹੀਦਾ ਕਾਂਗਰਸ ਨੂੰ ਜਾਂ ਸੂਬਾ ਸਰਕਾਰ ਨੂੰ ਜੇ ਕੋਈ ਵੀ ਇਹਨਾਂ ਦਾ ਖਰਚਾ ਸੀਗਾ ਆਪਣਾ ਕੇਪੀ ਜੀ ਬਿਲਕੁਲ ਸਭ ਤੋਂ ਵੱਡਾ ਇਸ ਵਕਤ ਹਿੰਦੁਸਤਾਨ ਦੇ ਵਿੱਚ ਜਿਹੜਾ ਗੌਰਮੈਂਟ ਹੈੱਡ ਕਰਦਾ ਉਹ ਤਾਂ ਪ੍ਰਾਈਮ ਮਿਨਿਸਟਰ ਆਫ ਇੰਡੀਆ ਹੀ ਹੈ ਨਾ ਤੇ ਇਹਨਾਂ ਨੂੰ ਕਿਉਂ ਨਹੀਂ ਅਜੇ ਹੁਣ ਤੱਕ ਪ੍ਰਾਈਮ ਮਿਨਿਸਟਰ ਨੂੰ ਜੇ ਅਪਰੋਚ ਇਹਨਾਂ ਨੇ ਕੀਤਾ ਇੰਨੀਆਂ ਗੱਲਾਂ ਕੀਤੀਆਂ ਪ੍ਰਾਈਮ ਮਿਨਿਸਟਰ ਨੂੰ ਅਪਰੋਚ ਕਰਦੇ ਅਸੀਂ ਤੁਹਾਡੇ ਨਾਲ ਜਾਂਦੇ ਜੇ ਤੁਹਾਡੇ ਕੋਈ ਸਾਰੇ ਪੰਜਾਬ ਦੇ ਖਰਚੇ ਸੀਗੇ ਕਿਸਾਨਾਂ ਦੇ ਖਰਚੇ ਸੀਗੇ ਡਾਕਟਰ ਸੋਈ ਵੀ ਆਰ ਰੈਡੀ ਫॉर ਓਪਨ ਡਿਬੇਟ ਬਹੁਤ ਵਧੀਆ ਡਾਕਟਰ ਸੋਈ ਮੇਕ ਐਨੀ ਅਮੈਂਡਮੈਂਟ ਡਾਕਟਰ ਸੋਈ ਤੁਸੀਂ ਬਹੁਤ ਵਧੀਆ ਸਟੇਟਮੈਂਟ ਦਿੱਤੀ ਹੈ ਕਿ ਜੇ ਪ੍ਰਧਾਨ ਮੰਤਰੀ ਤੋਂ ਮਿਲਣ ਦਾ ਸਮਾਂ ਮੰਗਦੇ ਅਸੀਂ ਨਾਲ ਜਾਂਦੇ ਸਰ ਇਹ ਤਾਂ ਸਮਾਂ ਮੰਗਣ ਨਾ ਮੰਗਣ ਤੁਹਾਡੀ ਤਾਂ ਪ੍ਰਧਾਨ ਮੰਤਰੀ ਸਾਹਿਬ ਨਾਲ ਸਿੱਧੀ ਹੈ ਤੁਸੀਂ ਆਹ ਦਾ ਵਕਤ ਲੈ ਕੇ ਚੱਲ ਜਾਓ ਵੀ ਭਾਈ ਅਮੈਂਡ ਕਰ ਦਿਓ ਦੇਖੋ ਤੁਹਾਨੂੰ ਪਤਾ ਹੀ ਹੋਣਾ ਹੈ ਸਾਡੀਆਂ ਆਪਣੇ ਲੈਵਲ ਤੇ ਸਾਡੀਆਂ ਸਾਰੀਆਂ ਕੰਸਲਟੇਸ਼ਨ ਚੱਲਦੀਆਂ ਪਈਆਂ ਨੇ ਐਟ ਦੀ ਹਾਈਐਸਟ ਲੈਵਲ ਚਾਹੇ ਉਹ ਸਾਡੇ ਪਾਰਟੀ ਦੇ ਪ੍ਰਧਾਨ ਦੇ ਲੈਵਲ ਤੇ ਹੋਵੇ ਚਾਹੇ ਐਗਰੀਕਲਚਰ ਮਿਨਿਸਟਰ ਦੇ ਲੈਵਲ ਤੇ ਹੋਵੇ ਚਾਹੇ ਈਵਨ ਪ੍ਰਧਾਨ ਮੰਤਰੀ ਦੇ ਲੈਵਲ ਤੇ ਹੋਵੇ ਜਦੋਂ ਆਹ ਬਿੱਲ ਲਿਆਂਦੇ ਗਏ ਨੇ ਕੇਪੀ ਜੀ ਅਸੀਂ ਸੋਚ ਸਮਝ ਕੇ ਸਾਰੇ ਵਿਚਾਰ ਕਰਕੇ ਸਾਰੀਆਂ ਧਿਰਾਂ ਨਾਲ ਗੱਲਬਾਤ ਕਰਕੇ ਬਿੱਲ ਲਿਆਂਦੇ ਨੇ ਹੁਣ ਸਾਨੂੰ ਬਿੱਲਾਂ 'ਚ ਕਮੀ ਨਹੀਂ ਨਜ਼ਰ ਆਉਂਦੀ ਜਿਹੜੀ ਧਿਰਾਂ ਬਿੱਲਾਂ 'ਚ ਕਮੀ ਨਜ਼ਰ ਆਉਂਦੀ ਹੈ ਉਹ ਧਿਰਾਂ ਅਪਰੋਚ ਕਰਨ ਅਸੀਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਖਦਸ਼ੇ ਦੂਰ ਕਰਾਉਣ ਲਈ ਵਚਨਬੱਧ ਆ ਐਂਡ ਕਮਿਟਿਡ ਆ ਚਲੋ ਠੀਕ ਹੈ ਤੁਸੀਂ ਅੱਜ ਥੋੜ੍ਹੀ ਜਿਹੀ ਲਾਈਨ ਚੇਂਜ ਕੀਤੀ ਹੈ ਮੈਨੂੰ ਚੰਗਾ ਲੱਗਿਆ ਥੋੜ੍ਹਾ ਜਿਹਾ ਹਾਂ ਜਗਤਾਰ ਸਿੰਘ ਜਿਹੜਾ ਜਗਤਾਰ ਸਿੰਘ ਜਿਹੜਾ ਸਰ ਤੁਸੀਂ ਗਵਰਨਰ ਸਾਹਿਬ ਕੋਲ ਇਹਨਾਂ ਦੇ ਨਾਲ ਗਏ ਸੀਗੇ ਬਾਹਰ ਆ ਕੇ ਉਸ ਤੋਂ ਬਾਅਦ ਤੁਸੀਂ ਇਹਦਾ ਵਿਰੋਧ ਵੀ ਕੀਤਾ ਇਹਨਾਂ ਸੋਧ ਬਿੱਲਾਂ ਦਾ ਜਗਤਾਰ ਸਿੰਘ ਜਿਹੜਾ ਹੁਣ ਜਿਹੜਾ ਤੁਹਾਡਾ ਪੋਲੀਟੀਕਲ ਮੂਵ ਹੈ ਤੁਹਾਡਾ ਬੜਾ ਵੱਡਾ ਮੂਵ ਹੈ ਸਰ ਇਸ ਨੂੰ ਸਮਾਰਟ ਮੂਵ ਵੀ ਮੰਨਿਆ ਜਾ ਰਿਹਾ ਜਗਤਾਰ ਸਿੰਘ ਜਿਹੜਾ ਜਿਹੜਾ ਕਿ ਤੁਸੀਂ ਇਹਨਾਂ ਨੂੰ ਮਨ੍ਹਾ ਕਰਤਾ ਕਿ ਅਸੀਂ ਰਾਸ਼ਟਰਪਤੀ ਕੋਲੇ ਤੁਹਾਡੇ ਨਾਲ ਨਹੀਂ ਜਾਣਾ ਗਾ ਜਗਤਾਰ ਸਿੰਘ ਜਿਹੜਾ ਇਹ ਪੋਲੀਟੀਕਲ ਕੋਈ ਗਿਣਤੀ ਮਿਣਤੀ ਲਾਈ ਹੈ ਤੁਸੀਂ ਜਾਂ ਪਾਰਟੀ ਨੇ ਹੁਣ ਸੋਚ ਲਿਆ ਕਿ ਕੈਪਟਨ ਅਮਰਿੰਦਰ ਸਿੰਘ ਦੇ ਮਗਰ ਨਹੀਂ ਲੱਗਣਾ ਜੋ ਮਰਜ਼ੀ ਹੋ ਜੇ ਕੇਪੀ ਸਿੰਘ ਜੀ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਫੈਸਲਾ ਆ ਇਹ ਮੈਰਿਟ ਦੇ ਉੱਪਰ ਲਿਆ ਗਿਆ ਫੈਸਲਾ ਆ ਜਦੋਂ ਅਸੀਂ ਗਵਰਨਰ ਸਾਹਿਬ ਕੋਲ ਗਏ ਸੀਗੇ ਉਹਦੇ ਵਿੱਚ ਇੱਕ ਤਾਂ ਅਸੀਂ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਉਹਦੇ ਨਾਲ ਕੇਂਦਰ ਤੇ ਇਹ ਦੱਸਣਾ ਚਾਹੁੰਦੇ ਸੀਗੇ ਕਿ ਸਾਰੀ ਇਹਨਾਂ ਕਾਨੂੰਨਾਂ ਦੇ ਵਿਰੁੱਧ ਇਕਜੁੱਟ ਹੈ ਔਰ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਅਸੈਂਬਲੀ ਦੇ ਵਿੱਚ ਕਾਨੂੰਨਾਂ ਨੂੰ ਰੱਦ ਕਰਨ ਦੀ ਗੱਲ ਕੀਤੀ ਸੀ ਤੁਸੀਂ ਟੀਵੀ ਬਾਈਟਸ ਦੇਖ ਲਓ ਉੱਪਰ ਹੈਡਲਾਈਨਸ ਕੀ ਆ ਰਹੀਆਂ ਸੀਗੀਆਂ ਉਸ ਵੇਲੇ ਇਹਨਾਂ ਨੇ ਲਾਸਟ ਮੂਮੈਂਟ ਤੱਕ ਸਾਨੂੰ ਖੜਾ ਹੀ ਨਹੀਂ ਦਿਖਾਇਆ ਪਰ ਅਸੀਂ ਫੇਰ ਵੀ ਇਹਨਾਂ ਦੀ ਹਮਾਇਤ ਕੀਤੀ ਕਿਉਂਕਿ ਕਿਸੇ ਵੀ ਤਰ੍ਹਾਂ ਕੋਈ ਵੀ ਮੂਵ ਜਿਹੜੀ ਆ ਕੋਈ ਵੀ ਹਵਾ ਜਿਹੜੀ ਆ ਕਾਨੂੰਨ ਦੇ ਵਿਰੁੱਧ ਚੱਲਦੀ ਆ ਤਾਂ ਉਹਦੀ ਸਪੀਡ ਸਲੋ ਨਹੀਂ ਹੋਣੀ ਚਾਹੀਦੀ ਫੇਰ ਵੀ ਅਸੀਂ ਇਹਨਾਂ ਦੀ ਮਦਦ ਕੀਤੀ ਬਟ ਬੇਸਿਕਲੀ ਕਾਨੂੰਨਾਂ 'ਚ ਕੁਛ ਨੁਕਸ ਨੇ ਜਿਹੜੇ ਆਪਾਂ ਪਹਿਲਾਂ ਹੀ ਇਹ ਰੱਦ ਕਰ ਚੁੱਕੇ ਹਾਂ ਜਿਹੜੇ ਕਿੰਗਰਾ ਜੀ ਜਵਾਬ ਨਹੀਂ ਦੇ ਸਕੇ ਕਿ ਕਾਨੂੰਨ ਰੱਦ ਕਰਨ ਦੀ ਬਜਾਏ ਇਹ ਅਮੈਂਡਮੈਂਟ ਤੇ ਆ ਗਏ ਆ ਅਮੈਂਡਮੈਂਟਸ ਜਿਹੜੀਆਂ ਉਹ ਵੀ ਇਨਫੋਰਸੇਬਲ ਨਹੀਂ ਹੈਗੀਆਂ ਜਿੱਦਾਂ 3 ਸਾਲ ਦੀ ਸਜ਼ਾ ਤੇ MSP ਤੋਂ ਜੇ ਘੱਟ ਕੋਈ ਖਰੀਦਦਾ ਆ ਤੇ ਜਿਹੜੀ MSP ਤੋਂ ਘੱਟ ਕਾਫੀ ਜਿਣਸ ਬਚ ਜਾਣੀ ਹੈ MSP ਤੇ ਨਹੀਂ ਖਰੀਦੀ ਜਾਂਦੀ ਉਹ ਕਿੱਥੇ ਜਾਊਗੀ ਕਿਸਾਨ ਸੜਕਾਂ ਤੇ ਸਿੱਟ ਦੇਵੇ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਲੈ ਕੇ ਆਵੇ ਕਿੱਥੇ ਲੈ ਕੇ ਜਾਵੇ ਸੋ ਉਹਦੇ ਲਈ ਸਰਕਾਰ ਖਰੀਦੇ ਜਾਂ ਕੋਈ ਹੋਰ ਆਲਟਰਨੇਟਿਵ ਲੱਭੇ ਜਾਵੇ ਇਸੇ ਤਰ੍ਹਾਂ ਹੀ ਕੇਂਦਰ ਦੇ ਕਾਨੂੰਨ ਜਿਹੜੇ ਆ ਉਹਨਾਂ ਨੂੰ ਜੇ ਕੋਈ ਨਹੀਂ ਮੰਨੇਗਾ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਊਗੀ ਉਹਦੇ ਦਾ ਵੀ ਕੋਈ ਮਤਲਬ ਨਹੀਂ ਨਿਕਲਦਾ ਚਲੋ ਇਹਦੇ ਵਿੱਚ ਲੰਬਾ ਹੋ ਜਾਣਾ ਮੈਂ ਹੁਣ ਜਾਣ ਦੀ ਗੱਲ ਕਰਦਾ ਰਾਸ਼ਟਰਪਤੀ ਸਾਹਿਬ ਕੋਲ ਹਰਦੀਪ ਸਿੰਘ ਕਿੰਗਰਾ ਜੀ ਕੇਂਦਰ ਸਰਕਾਰ ਦੇ ਵਿੱਚ ਸੀਨੀਅਰ ਅਧਿਕਾਰੀ ਰਹੇ ਆ ਕੋਈ ਛੋਟੇ ਮੋਟੇ ਨਹੀਂ ਰਹੇ ਇਸ ਕਰਕੇ ਇਹ ਤਾਂ ਮੈਂ ਮੰਨਦਾ ਨਹੀਂ ਹੈ ਕਿ ਇਹਨਾਂ ਨੂੰ ਪ੍ਰੋਸੀਜਰ ਦਾ ਨਾ ਪਤਾ ਹੋਵੇ ਕੇਪੀ ਸਿੰਘ ਜੀ ਰਾਸ਼ਟਰਪਤੀ ਭਵਨ ਚ ਕੋਈ ਇਸ ਤਰ੍ਹਾਂ ਦਾ ਆਫਿਸ ਨਹੀਂ ਹੈ ਜਿਹੜਾ ਸਾਰੇ ਬਿੱਲ ਦੀ ਘੋਖ ਕਰੂ ਕੋਈ ਵੀ ਡਾਕ ਉੱਥੇ ਜਾਂਦੀ ਹੈ ਜਾਂ ਉਹਦੇ ਕੰਨਗੇ ਇੰਨਾ ਜ਼ਿਆਦਾ ਸਟਾਫ ਨਹੀਂ ਹੈਗਾ ਜਿਹੜਾ ਵੀ ਇਸ ਤਰ੍ਹਾਂ ਦਾ ਬਿੱਲ ਜਾਂਦਾ ਆ ਡਾਕਟਰ ਕਮਲਜੀਤ ਸੋਹੀ ਉਹਨਾਂ ਨੇ ਵੀ ਇਸ ਗੱਲ ਦਾ ਕੀਤਾ ਹੈਗਾ ਉਹ ਸਾਰੇ ਮਾਰਕ ਹੋਣੇ PM ਆਫਿਸ ਨੂੰ ਉਥੋਂ ਸਾਰੀ ਕਾਨੂੰਨੀ ਰਾਏ ਦੂਸਰੀ ਰਾਏ ਤੀਸਰੀ ਰਾਏ ਸਾਰੀ ਕੁਛ ਵਾਪਸ ਆਉਣੀ ਆ
ਉਹਦੇ ਤੇ ਰਾਸ਼ਟਰਪਤੀ ਨਹੀਂ ਮੋਹਰ ਲਾਉਣੀ ਜਗਤਾਰ ਸਿੰਘੜਾ ਜਗਤਾਰ ਸਿੰਘੜਾ ਜਗਤਾਰ ਸਿੰਘੜਾ ਬੇਸਿਕਲੀ ਬਣੇ ਆ ਤੇ ਪਾਸ ਹੋਏ ਆ ਜਗਤਾਰ ਸਿੰਘੜਾ ਪੀਐਮਓ ਆਫਿਸ ਬਣੇ ਆ ਨਾ ਕਿ ਰਾਸ਼ਟਰਪਤੀ ਆਫਿਸ ਜਗਤਾਰ ਸਿੰਘੜਾ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਫਾਇਦਾ ਆ ਇਹ ਸਿਆਸੀ ਫੈਸਲਾ ਪਹਿਲਾਂ ਬੀਜੇਪੀ ਦਾ ਆ ਕਿ ਇਸ ਤਰ੍ਹਾਂ ਦੇ ਕਾਨੂੰਨ ਲੈ ਕੇ ਆਉਣੇ ਆ ਬਾਅਦ ਚ ਬੀਜੇਪੀ ਦੀ ਸਰਕਾਰ ਨੇ ਬਣਾਏ ਆ ਤੇ ਉਹ ਰਾਸ਼ਟਰਪਤੀ ਦੇ ਉੱਤੇ ਕੰਸਰਨ ਲਈ ਗਈ ਆ ਸੋ ਪੀਐਮਓ ਆਫਿਸ ਜਾਣ ਦਾ ਤੇ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਫਾਇਦਾ ਆ ਇਹ ਤਾਂ ਸਿਰਫ ਕਾਂਗਰਸ ਪਾਰਟੀ ਆਪਣੇ ਕਾਗਜ਼ ਪੂਰੇ ਕਰ ਰਹੀ ਆ ਆਪਣੀ ਹਿਲਜੁਲ ਦਿਖਾ ਰਹੀ ਆ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਮੈਂ ਸੰਗੜਾ ਸਾਹਿਬ ਮੈਂ ਮੈਨੂੰ ਲੱਗਦਾ ਹੁਣ ਮੇਰੀ ਆਵਾਜ਼ ਤੁਹਾਡੇ ਤੋਂ ਪਹੁੰਚ ਗਈ ਹੋਗੀ ਬ੍ਰੇਕ ਲੈ ਲੈਂਦੇ ਸਰ ਮੈਨੂੰ ਸੰਗੜਾ ਸਾਹਿਬ ਸਿਰਫ ਸਿਆਸੀ ਕਾਰਵਾਈਆਂ ਕਰ ਰਹੇ ਆ ਸੰਗੜਾ ਸਾਹਿਬ ਬ੍ਰੇਕ ਲੈ ਲਵਾਂ ਕਿੰਨਾ ਕੁਝ ਨਹੀਂ ਬ੍ਰੇਕ ਲੈ ਲੈਂਦੇ ਸਰ ਬ੍ਰੇਕ ਲੈ ਲੈਂਦੇ ਇਹ ਛੋੜਾ ਬ੍ਰੇਕ ਲੱਗੇ ਵਾਪਸ ਆਊਗਾ ਸੰਗੜਾ ਸਾਹਿਬ ਮੈਂ ਵਾਪਸ ਆਊਗਾ ਸਰ ਵਾਪਸ ਆਊਗਾ ਸੰਗੜਾ ਸਾਹਿਬ ਸਰ ਸੁਣ ਲਿਆ ਕਰੋ ਸਰ ਸੁਣ ਲਿਆ ਕਰੋ ਇਦਾਂ ਨਾ ਚੱਲੋ ਇੱਕ ਬ੍ਰੇਕ ਲਓ ਯਾਰ ਬ੍ਰੇਕ ਫਟਾਫਟ ਬ੍ਰੇਕ ਲਓ ਪੀਸੀਆਰ ਟੀਮ ਬ੍ਰੇਕ ਲਓ ਇੱਕ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਵਾਲ ਇਹੀ ਹੋਵੇਗਾ ਕਿਹੜੀ ਮਿਲਣੀ ਨਾਲ ਮਸਲੇ ਦਾ ਹੱਲ ਕੈਪਟਨ ਤੇ ਪ੍ਰੈਜ਼ੀਡੈਂਟ ਦੀ ਥਾਂ ਪੀਐਮ ਨਾਲ ਮਿਲਣੀ ਦੇ ਪ੍ਰੈਸ਼ਰ ਪਿੱਛੇ ਕਿਹੜੀ ਪੋਲਿਟਿਕਸ ਹੈ ਹਰਦੀਪ ਸਿੰਘ ਅੰਗਰਾ ਇੱਕ ਚੀਜ਼ ਸਰ ਕਲੀਅਰ ਕਰ ਦਿਓ ਤੁਸੀਂ ਬੜੇ ਤੁਸੀਂ ਸੁਲਝੇ ਹੋਏ ਹੋ ਹਰਦੀਪ ਸਿੰਘ ਅੰਗਰਾ ਰਾਸ਼ਟਰਪਤੀ ਤੋਂ ਮਿਲਣ ਦਾ ਸਮਾਂ ਮਿਲ ਚੁੱਕਿਆ ਤੁਹਾਨੂੰ ਨਹੀਂ ਮੈਂ ਇਹਦੇ ਬਾਰੇ ਅਪਡੇਟਡ ਨਹੀਂ ਹਾਂ ਓਕੇ ਲੇਕਿਨ ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰਦਾ ਕਿ ਇਹ ਬਿੱਲ ਜਿਹੜੇ ਹੈ ਗਵਰਨਰ ਸਾਹਿਬ ਤੋਂ ਰਾਸ਼ਟਰਪਤੀ ਜੀ ਨੂੰ ਜਾਣਗੇ ਰਾਸ਼ਟਰਪਤੀ ਜੀ ਇਹਨਾਂ ਬਿੱਲਾਂ ਨੂੰ ਰੈਫਰ ਬੈਕ ਕਰਨਗੇ ਕੇਂਦਰ ਦੀ ਸਰਕਾਰ ਨੂੰ ਫਾਰ ਕਮੈਂਟਸ ਨਾਟ ਫਾਰ ਅਪਰੂਵਲ ਠੀਕ ਠੀਕ ਹੈ ਸਰ ਅਪਰੂਵਲ ਵਿਧਾਨ ਸਭਾ ਦੀ ਹੋ ਚੁੱਕੀ ਹੈ ਅੱਛਾ ਹਰਦੀਪ ਸਿੰਘ ਅੰਗਰਾ ਥੋੜਾ ਸਰ ਹੋਰ ਕਲੈਰੀਫਾਈ ਕਰ ਦਿਓ ਗਵਰਨਮੈਂਟ ਦੇ ਕਮੈਂਟ ਜਾ ਕੇ ਰਾਸ਼ਟਰਪਤੀ ਕੋਲੇ ਦੁਬਾਰਾ ਜਾਣਗੇ ਠੀਕ ਹੈ ਸਰ ਉਹ ਉਹਨਾਂ ਕਮੈਂਟ ਨੂੰ ਓਵਰਰੂਲ ਕਰਕੇ ਫਿਰ ਵੀ ਕਨਸੈਂਟ ਦੇ ਸਕਦੇ ਆ ਹਰਦੀਪ ਸਿੰਘ ਠੀਕ ਹੈ ਹਰਦੀਪ ਸਿੰਘ ਅੰਗਰਾ ਗਵਰਨਰ ਸਾਹਿਬ ਤੋਂ ਸਾਈਨ ਹੋ ਚੁੱਕੇ ਆ ਜਾਂ ਸਾਈਨਾਂ ਤੋਂ ਬਿਨਾਂ ਰਾਸ਼ਟਰਪਤੀ ਕੋਲੇ ਪਹੁੰਚ ਚੁੱਕੇ ਆ ਜਾਂ ਤੁਹਾਡੇ ਕੋਲੇ ਜਾਂ ਤੁਹਾਡੇ ਕੋਲੇ ਕੋਈ ਕਿਸੇ ਕਮੈਂਟਸ ਲਈ ਕੋਈ ਆਬਜੈਕਸ਼ਨ ਲਾ ਕੇ ਵਾਪਸ ਆ ਚੁੱਕੇ ਆ ਨਹੀਂ ਦੀ ਐਂਟਾਇਰ ਬਿਜ਼ਨਸ ਆਫ ਦੀ ਸਟੇਟ ਇਜ਼ ਕੰਡਕਟਡ ਇਨ ਦੀ ਨੇਮ ਆਫ ਦੀ ਗਵਰਨਰ ਇਹ ਗਵਰਨਰ ਸਾਹਿਬ ਦੇ ਹੀ ਕੋਲੇ ਅਧਿਕਾਰ ਹੈ ਕਿ ਇਹਨੂੰ ਰਾਸ਼ਟਰਪਤੀ ਜੀ ਕੋਲ ਭੇਜਣ ਇਹ ਜੇ ਗਵਰਨਰ ਸਾਹਿਬ ਇਹਨੂੰ ਮਨਾ ਨਹੀਂ ਕਰ ਸਕਦੇ ਜੇ ਇੱਕ ਵਾਰੀ ਮਨਾ ਕਰਦੇ ਦੂਜੀ ਵਾਰੀ ਭੇਜ ਦਿੱਤੇ ਗਏ ਉਹਨਾਂ ਨੂੰ ਹਾਂ ਕਰਨੀ ਪੈਣੀ ਹੈ ਔਰ ਰਾਸ਼ਟਰਪਤੀ ਜੀ ਨੂੰ ਭੇਜਣਾ ਪੈਣਾ ਇਹ ਵੀ ਇੱਕ ਸੰਵਿਧਾਨ ਦੇ ਵਿੱਚ ਪ੍ਰਾਵਧਾਨ ਹੈ ਮੈਂ ਇਸ ਪ੍ਰੋਸੀਜਰ ਨੂੰ ਬਿਲਕੁਲ ਸਮਝਦਾ ਕਿੰਗਰਾ ਸਾਹਿਬ ਜਿਹੜਾ ਤੁਸੀਂ ਕਹਿ ਰਹੇ ਹੋ ਇੱਕ ਵਾਰੀ ਨਾ ਕਰ ਸਕਦੇ ਦੂਜੀ ਵਾਰੀ ਨਹੀਂ ਕਰ ਸਕਦੇਗੇ ਮੇਰਾ ਸਵਾਲ ਇਹ ਸੀ ਗਵਰਨਰ ਸਾਹਿਬ ਨੇ ਕੋਈ ਕਾਰਵਾਈ ਪਾਈ ਹੈ ਨਹੀਂ ਪਾਈ ਦੇਖੋ ਮੈਂ ਇਹਦੇ ਬਾਰੇ ਅਪਡੇਟਡ ਨਹੀਂ ਹਾਂ ਨਹੀਂ ਭਾਈ ਠੀਕ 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 ਹੈ ਠੀਕ ਹੈ ਪ੍ਰਸਮਜੀਤ ਸਿੰਘ ਸਰ ਰਾਸ਼ਟਰਪਤੀ ਕੋਲੇ ਜਾਣਾ ਇਹ ਰਾਜਨੀਤੀ ਦਾ ਹਿੱਸਾ ਹੈ ਜਾਂ ਕਿਸੇ ਮਸਲੇ ਦਾ ਹੱਲ ਕੱਢਣਾ ਪਹਿਲਾ ਸਵਾਲ ਦੂਜਾ ਸਵਾਲ ਪ੍ਰਸਮਜੀਤ ਸਿੰਘ ਕੈਪਟਨ ਅਮਰਿੰਦਰ ਸਿੰਘ ਨੇ ਕਿਹੜੀਆਂ ਕਿਹੜੀਆਂ ਧਿਰਾਂ ਨੂੰ ਸੱਦਾ ਦਿੱਤਾ ਕਿਹਨਾਂ ਨੇ ਕਬੂਲ ਲਿਆ ਕਿਹਨਾਂ ਨੇ ਮਨਾ ਕਰਤਾ ਪ੍ਰਸਮਜੀਤ ਸਿੰਘ ਦੋ ਸਵਾਲ ਆ ਸਰ ਦੋਵੇਂ ਗੱਲਾਂ ਆ ਜਿਹੜੀ ਪਹਿਲੀ ਗੱਲ ਆ ਕਿ ਕੀ ਰਾਸ਼ਟਰਪਤੀ ਨੂੰ ਮਿਲਣਾ ਰਾਜਨੀਤੀ ਹੈ ਜਾਂ ਮਸਲੇ ਦਾ ਹੱਲ ਹੈ ਮੈਨੂੰ ਲੱਗਦਾ ਦੋਵੇਂ ਗੱਲਾਂ ਹੀ ਹੈਗੀਆਂ ਉਹ ਚ ਰਾਜਨੀਤੀ ਆਫਕੋਰਸ ਰਾਜਨੀਤਿਕ ਪਾਰਟੀਆਂ ਕਰਦੀਆਂ ਕਿ ਇੱਕ ਹਾਜ਼ਰੀ ਪੈ ਜੂਗੀ ਦਿੱਲੀ ਗਏ ਸੀ ਅਸੀਂ ਤੇ ਕੋਸ਼ਿਸ਼ਾਂ ਕੀਤੀਆਂ ਦੇਖੋ ਹੋਰ ਇਹਦੋਂ ਅੱਗੇ ਕੀ ਕਰੀਏ ਔਰ ਉਹਦੇ ਵਿੱਚ ਜਿਹੜੀ ਸਭ ਤੋਂ ਤਕੜੀ ਗੱਲ ਜਿਹੜਾ ਪੱਥਾ ਸੁੱਟਿਆ ਕੈਪਟਨ ਅਮਰਿੰਦਰ ਸਿੰਘ ਨੇ ਉਹ ਰਾਸ਼ਟਰਪਤੀ ਨੂੰ ਮਿਲਣਾ ਕਿ ਮੋਦੀ ਨੂੰ ਮਿਲਣਾ ਉਹ ਨਹੀਂ ਇੰਪੋਰਟੈਂਟ ਸਾਰਿਆਂ ਨੂੰ ਇਹ ਕਿਹਾ ਵਿਰੋਧੀ ਪਾਰਟੀਆਂ ਨੂੰ ਕਿ ਤੁਸੀਂ ਮੇਰੇ ਨਾਲ ਚੱਲੋ ਹੁਣ ਉਹ ਇਹ ਫਿਰ ਦੁਬਿਧਾ ਖੜੀ ਹੋ ਗਈ ਇੱਕ ਵਾਰੀ ਫਿਰ ਦੁਬਿਧਾ ਕੁਦਰਤੀ ਖੜੀ ਹੋਊਗੀ ਹੋਊਗੀ ਜੇ ਹੁਣ ਇਹ ਨਹੀਂ ਜਾਂਦੇ ਤਾਂ ਕਿਸਾਨ ਕਹਿਣਗੇ ਵੀ ਕਿਸਾਨ ਕਹਿਣਗੇ ਕਿ ਉਦਣ ਅੰਦਰ ਇਹਨਾਂ ਨੇ ਹੱਥ ਕਿਉਂ ਖੜੇ ਕੀਤੇ ਅਮੈਂਡਮੈਂਟ ਦੇ ਪਿੱਛੇ ਜੇ ਜਾਂਦੇ ਹੈਗੇ ਆ ਤਾਂ ਫਿਰ ਲੱਗੂਗਾ ਕਿ ਲਓ ਜੀ ਇਹ ਜਿਹੜੇ ਬਾਹਰ ਆ ਕੇ ਉਦੋਂ ਬਾਅਦ ਬਿਆਨ ਦਿੱਤੇ ਸੀਗੇ ਵੀ ਇਹਦੇ 'ਚ ਕੱਖ ਵੀ ਨਹੀਂ ਹੈਗਾ ਫਿਰ ਉਹ ਗਲਤ ਹੁੰਦੇ ਆ ਤੇ ਇਹ ਕਾਫੀ ਇੱਕ ਕਿਸਮ ਦਾ ਕੜਿੱਕੇ 'ਚ ਫਸਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ ਨੂੰ ਹੋਰਨਾਂ ਪਾਰਟੀਆਂ ਨੇ ਵੀ ਜਿਨ੍ਹਾਂ ਨੇ ਅੰਦਰ ਹੱਥ ਖੜੇ ਕੀਤੇ ਉਹਨਾਂ ਲਈ ਹੈਗੀ ਕੈਪਟਨ ਸਾਹਿਬ ਨੇ ਫਸਾ ਲਿਆ ਇਹਨਾਂ ਨੂੰ ਜਾਂ ਕੈਪਟਨ ਸਾਹਿਬ ਆਪ ਫਸ ਗਏ ਦੇਖੋ ਜੀ ਪੱਤਾ ਤੇ ਉਹਨਾਂ ਨੇ ਸੁੱਟਿਆ ਆ ਹੁਣ ਇਹ ਇਹਨਾਂ ਦਾ ਰਿਸਪੌਂਸ ਕੀ ਆ ਇਹ ਕਰਨ ਉਦੋਂ ਬਾਅਦ ਕਿਸਾਨ ਅਸਲੀ ਜੱਜ ਤੇ ਕਿਸਾਨ ਬੈਠੇ ਆ ਨਾ ਸੁਪਰੀਮ ਕੋਰਟ ਤੇ ਕਿਸਾਨ ਬੈਠੀ ਆ ਉਹ ਇਹਨਾਂ ਨੂੰ ਕਿਵੇਂ ਲੈਂਦੇ ਇਸ ਗੱਲ ਨੂੰ ਇਹਨਾਂ ਦੀ ਸੁਣਦੇ ਆ ਕਿ ਕੈਪਟਨ ਦੀ ਸੁਣਦੇ ਆ ਉਹ ਤੇ ਦੇਖਣ ਦੀ ਗੱਲ ਆ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸੁਣਦੇ ਰਹੀ ਗੱਲ ਜਿਹੜੀ ਫਾਰਮਲ ਪ੍ਰੋਸੀਜਰ ਦੀ ਮੇਰਾ ਖਿਆਲ ਹੈ ਕਿ ਗਵਰਨਰ ਤੋਂ ਬਾਅਦ ਰਾਸ਼ਟਰਪਤੀ ਨੂੰ ਜਾਣਗੇ ਔਰ ਰਾਸ਼ਟਰਪਤੀ ਜਦੋਂ ਦੇਖੋ ਕੋਈ ਜਿਸ ਤਰ੍ਹਾਂ ਇੰਝ ਤੁਸੀਂ ਕਹਿ ਲਓ ਕਿ ਕੋਈ ਸੀਨੀਅਰ ਪ੍ਰੋਫੈਸਰ ਗੱਲ ਨਹੀਂ ਮੰਨਦਾ ਤੇ ਲੋਕ ਵੀਸੀ ਕੋ ਜਾਂਦੇ ਆ ਤੇ ਜਿਹੜਾ ਦੇਸ਼ ਦਾ ਫਾਰਮਲ ਹੈੱਡ ਹੈਗਾ ਉਹ ਰਾਸ਼ਟਰਪਤੀ ਹੀ ਹੈ ਤੁਸੀਂ ਦੇਖਿਆ ਕਿ ਕਿੰਨੀ ਵਾਰੀ ਆਪੋਜੀਸ਼ਨ ਪਾਰਟੀਆਂ ਜਦੋਂ ਉਹਨਾਂ ਦੀ ਪਾਰਲੀਮੈਂਟ 'ਚ ਨਹੀਂ ਸੁਣੀ ਜਾਂਦੀ ਧੱਕਾਸ਼ਾਹੀ ਕੀਤੀ ਜਾਂਦੀ ਆ ਤੇ ਉਹ ਪੂਰਾ ਡੈਪੂਟੇਸ਼ਨ ਲੈ ਕੇ ਰਾਸ਼ਟਰਪਤੀ ਕੋ ਸ਼ਿਕਾਇਤ ਲਾਉਣ ਜਾਂਦੇ ਆ ਤੇ ਇੱਕ ਕਿਸਮ ਦੀ ਇਹ ਵੀ ਗੱਲ ਮੰਨ ਸਕਦੇ ਆ ਤੁਸੀਂ ਵੀ ਉਹ ਉੱਥੇ ਸ਼ਿਕਾਇਤ ਲਾਉਣ ਜਾਣਗੇ ਰਾਸ਼ਟਰਪਤੀ ਕੋ ਕਿ ਦੇਖੋ ਪੰਜਾਬ ਦੀ ਇਹ ਹਾਲਤ ਆ ਇਸੇ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ ਤੁਸੀਂ ਇਸ ਦੇ ਉੱਤੇ ਕੁਛ ਨਾ ਕੁਛ ਹੱਲ ਕੱਢੋ ਤੁਸੀਂ ਕੈਬਨਿਟ ਨੂੰ ਭੇਜਣਾ ਕੈਬਨਿਟ ਨੂੰ ਭੇਜੋ ਆਪ ਕਰਨਾ ਆਪ ਕਰੋ ਪਰ ਕਰੋ ਜ਼ਰੂਰ ਕਿਉਂਕਿ ਹੈੱਡ ਤੁਸੀਂ ਆ ਦੂਜੇ ਪਾਸੇ ਨਹੀਂ ਜਾਣਾ ਉਹ ਤੇ ਮੈਨੂੰ ਲੱਗਦਾ ਥੋੜਾ ਇਹ ਰਾਜਨੀਤੀ ਉਹਦੇ 'ਚ ਤੇ ਹੈਗੀ ਹੈ ਕਿ ਸਿੱਧਾ ਮੋਦੀ ਕੋਲ ਨਹੀਂ ਜਾਣਾ ਕਿਉਂਕਿ ਕਿਤੇ ਨਾ ਕਿਤੇ ਮੋਦੀ ਜੀ ਫਾਈਲਾਂ ਤੇ ਸਾਰਿਆਂ ਦੀਆਂ ਲੈ ਕੇ ਬੈਠੇ ਰਹਿੰਦੇ ਆ ਇਹ ਉਹ
कांग्रेस करना चाहती है कि जिदे नाल मोदी जी नूं इस गल दा इंप्रेशन जावे कि ये ते मेरे विरुद्ध जिहड़ा डंग छोटा लैके पै गए आ। दूजा सवाल किहड़ा सी केपी सिंह जी तुहाडा? मैं दूजा सवाल मेरा यह सीगा प्रसमजीत सिंह, किन्नू किन्नू सद्दा दित्ता, किन्ने ठुकराता, किन्ने अपना लिया? हाँ वो तो हुण बैठे आ विच तुहानूं दस दिंदे आ कि मेरा तो ख्याल ही है जे ना ही हो रही है जिस तरह कह रहे हैं तुहाडे सामने संघेड़ा साहब, इस तरह ही अकाली दल वालों भी ना ही होगी। पर मैं एक गल इत्थे जरूर दस दिया तुहानूं कि जिहड़े ये कह रहे हैं कि जी बिल रिजैक्ट नहीं होए, तुसीं पढ़ ते लो बिल रिजैक्ट करते आ, उहदे विच ते कहता बिलां दे विच जिहड़े तिन्ने अमेंडमेंट आ कि हुण इत्थे एपीएमसी 1961 लागू होऊगा, ये गल कहती है सवाल इस तरह नहीं, जिस तरीके प्रभाषित किया सवाल यह कि मान चुके हो कि खेती कानून है जिहड़े वो पंजाब दे विच लागू होणगे इन्हां अमेंडमेंट्स दे नाल, इह सवाल सीगा सर, जिहड़ी अमेंडमेंट्स सूबा सरकार ने कीती है। हाँ देखो पहली गल तो यह है कि जिहड़े हुणे अमेंड हो गए ते इह जिहड़े अमेंड कीते हैगे ना हुण जिहड़े तुसीं कह रहे हां उहदे च बेसिकली इह पुराने ही एक्ट रहणगे मंडी वाले, उहदे विच जिस तरह इह लैके आए आ उहदे च अमेंडमेंट जिहड़ियां होईआं उहदे च नवें एक्ट नाल जो सारा कुछ इत्थे मार्केट दा जां इत्थे मार्केट फीस दा जां जो प्राइवेट जिथे मर्जी खरीद सकदा उह सारीआं चीज़ां रिजैक्ट कीतीआं गईआं। चलो जगतार सिंह जिहड़ा सर, तुसीं इन्हां नूं पहला सवाल यह क्यों नहीं करते पे कि गवर्नर तो हजे तक तुहानूं कोई रिस्पोंस नहीं आया, ना राष्ट्रपति तक उत्थे पहुंचिया, ना राष्ट्रपति दा जिहड़ा सद्दा जिहड़ा और जिहड़ा तुसीं सारिआं नूं तुहानूं दित्ता है राष्ट्रपति ने कबूल कर लिया है जां राष्ट्रपति ने वक्त देता है? जगतार सिंह जिहड़ा, यह तुहाडा सवाल ही नहीं कोई आ रहा, तुसीं सीधा कह रहे असीं नहीं जाणा, एक पोलीटिकल लाइन लगती पई है कि हुण तुसीं फस चुके हो कैप्टन अमरिंदर सिंह ने जिहड़ा ये सारा कुछ राजनीति दी जिहड़ा इक राह तैयार कीता उहदे विच उस विच तुसीं फस चुके हो। संघेड़ा साहब नहीं, केपी सिंह जी इस तरह की कोई गल नहीं है, सानू डे टू डे इनफॉर्मेशन पता ही होंदी है सारिआं नूं, कोई अजे उत्थों कोई गिआ नहीं हैगा। ते तुसी हिसाब ला लो भई किंगरा जी नूं नहीं अजे तक पता कि राष्ट्रपति जी का सद्दा मिल गया कि नहीं मिल गया, प्रवान हो गया कि नहीं हो गया जिहड़ा इन्हां ने कीता आ। उत्थे सानू क्रिस्टल क्लीयर आ, असीं सारा वैल्यूएट कीता आ कि उत्थे चाह पीण जाणा है, चाह पी के वापस आ जाणा, सियासी कारवाई आ इह। जिस तरह मैं दस्सिया उहदा वी किंगरा जी जवाब नहीं दे सके कि राष्ट्रपति साहब ने पीएम नूं अपने कमेंट्स लई भेजणा आ, संघेड़ा साहब कमेंट्स लई भेजणा दा मतलब की आ वी ओह हक च दे रहे कमेंट चाह पीन जाना, सर एक फुल फोटो लगी हुई पिछे गुलदस्ता दे रहे हैं, सर यह तस्वीर आनगियां बाहर जां कोई मसले का हल दिखूगा? मैनू मैं तस्वीर तो समझना चाहना सर, है पुरानियां वैसे संघेड़ा साहब? देखो तस्वीर मैनूं चंगी तरह नहीं दिस रही, बट है तां गल इही है बेसिकली, इहदे विच मैनूं नहीं पता हुण मतलब पिछे फोटो किहड़ी है, मैनूं तुसीं उस तरह सवाल पुछो मैं उहदा जवाब दिंदा आ। सर फोटो मैं दस दिंदा, सर फोटो डिस्क्राइब आ, सर फोटो भी डिस्क्राइब करनी पैंदी है सर सानूं, ओह केंद्र सरकार नाल आ, केंद्र सरकार दे विच प्रधानमंत्री नरेंद्र मोदी जी नाल आ, ओह उहनां दा कुंडा खड़काउणा चाहीदा जाके जिथों सानूं कोई राहत मिल सकदी आ जे उह सहमत हुंदे आ। संघेड़ा साहब तुसीं फोटो पुछी है, एक फोटो है राष्ट्रपति कोविंद दे नाल कैप्टन साहब की, उन्होंने गुलदस्ता दे रहे हैं, एक तस्वीर है प्रधानमंत्री मोदी दे नाल बैठ के मीटिंग करते पे संघेड़ा साहब, ये मैं तुहानूं ये पुछ रहा सी भी जे दोनों चो किसी नूं भी मिलदी इहो जिहियां तस्वीर बाहर आउणगियां बस कोई मसले का हल नज़र आउंदा तुहानूं? नहीं तस्वीरां तां आउणगियां, देखो तस्वीरां तां बिल्कुल ठीक है तुहाडी गल, तस्वीरां तां आउणियां, पर राष्ट्रपति भवन जावांगे तां केवल तस्वीर है, जे असीं प्राइम मिनिस्टर ऑफिस जांदे आ क्योंकि पूरे देश दे किसानां दा ते जथेबंदियां दा प्रेशर जिहड़ा प्रधानमंत्री ते है, ना कि राष्ट्रपति विरुद्ध अंदोलन आ जिथों एक्ट शुरू होया, जिन्हां ने एक्ट बनाया, जिन्हां दी राष्ट्रीय पार्टी दा इह एजेंडा सीगा कि असीं इस पावर चाहिए इस तरह करांगे, किसानां नूं कुचलांगे, ठीक है, पंजाब दा थोड़ा वेख लेना संघेड़ा साहब, ठीक है, सो ओहदे विरुद्ध असीं उस पावर कोल जाणा जिन्हां दी कमिटमेंट है। ठीक है सर, ठीक है, मैं एक छोटा ब्रेक लैके वापस आऊंगा। पोलीटिकल पार्टियां ने इस दा सारे सवाल खड़े करते हैं, पर सवाल दे नाल ये जवाब नहीं दे रहे हो कि राष्ट्रपति नूं कैप्टन साहब मिलना क्यों चाहते, प्रधानमंत्री नूं क्यों नहीं मिलना चाहते गे? प्रोफेसर मनजीत सिंह ने थोड़ा जिहा इशारा किया सीगा, पर मैनूं हजे तक साफ नहीं होया गा, जो तक मैनूं साफ नहीं होया तुहानूं किवें होजूगा? तो मैं कोशिश करदा जिहड़ी धुंद पई है सवालां ते उह दूर कीती जावे, जवाब स्पष्ट बाहर आउण। वापस आ रहे हां।
ਸੀ ਸਵਾਲ ਇੱਕੋ ਪੁੱਛ ਰਹੇ ਬੜਾ ਸਵਾਲ ਸੀ ਪੁੱਛਣੇ ਕੈਪਟਨ ਤੇ ਪ੍ਰੈਜ਼ੀਡੈਂਟ ਦੀ ਥਾਂ ਪੀ ਐਮ ਨਾਲ ਮਿਲਣੀ ਦੇ ਪ੍ਰੈਸ਼ਰ ਪਿੱਛੇ ਕਿਹੜੀ ਪੋਲਿਟਿਕਸ ਹੈ ਸੋਹੀ ਸਾਹਿਬ ਵੈਸੇ ਤੁਸੀਂ ਸੋਚ ਰਹੇ ਹੋਗੇ ਮੈਂ ਤੁਹਾਨੂੰ ਇੱਕ ਇਹੋ ਜਿਹਾ ਸਵਾਲ ਕਰ ਲਿਆ ਵੈਸੇ ਮੈਂ ਮੇਰਾ ਮਨ ਕਰਦਾ ਤੁਹਾਨੂੰ ਸਵਾਲ ਕਰਾਂ ਸੋਹੀ ਸਾਹਿਬ ਕੈਪਟਨ ਸਾਹਿਬ ਨੂੰ ਪੀ ਐਮ ਨੂੰ ਕਿਉਂ ਨਹੀਂ ਮਿਲਣਾ ਚਾਹੀਦਾ ਦੇਖੋ ਹੁਣ ਤੁਸੀਂ ਮੈਨੂੰ ਬੋਲਣ ਦਿਓ ਕੋਈ ਤੁਸੀਂ ਨਾ ਛੋਟਾ ਜਵਾਬ ਹੈ ਇਹਦਾ ਜਵਾਬ ਬੜਾ ਲੰਬਾ ਹੈ ਹੁਣ ਇਹਦਾ ਜਵਾਬ ਲੰਬਾ ਇਸ ਕਰਕੇ ਹੈ ਕਿ ਆ ਸਾਰੇ ਕਾਨੂੰਨਾਂ ਦੇ ਉੱਪਰ ਜਦੋਂ ਤੋਂ ਆ ਆਰਡੀਨੈਂਸ ਆਏ ਨੇ ਉਸ ਤੋਂ ਬਾਅਦ ਆ ਕਾਨੂੰਨ ਬਣੇ ਨੇ ਤੇ ਹੁਣ ਤੱਕ ਕੇ ਪੀ ਜੀ ਇੰਨੇ ਸਿਆਣੇ ਤੁਸੀਂ ਜਰਨਲਿਸਟ ਹੋ ਤੁਸੀਂ ਆ ਦੇਖ ਨਹੀਂ ਰਹੇ ਕਿ ਹੋ ਕੀ ਰਿਹਾ ਮੈਨੂੰ ਸਮਝ ਨਹੀਂ ਆਉਂਦਾ ਸਰ ਸਮਝ ਨਹੀਂ ਆਉਂਦਾ ਤਾਂ ਹੀ ਤੁਹਾਨੂੰ ਬੁਲਾਇਆ ਹਾਂ ਮੈਨੂੰ ਸਮਝਾ ਦਿਓ ਪਲੀਜ਼ ਸਾਰੀ ਦੀ ਸਾਰੀ ਰਾਜਨੀਤੀ ਚੱਲ ਰਹੀ ਹੈ ਹੁਣ ਤੁਹਾਨੂੰ ਰਾਜਨੀਤੀ ਚੱਲਦਾ ਕਾਂਗਰਸ ਦੀ ਰਾਜਨੀਤੀ ਕੀ ਚੱਲ ਰਹੀ ਹੈ ਕਾਂਗਰਸ ਆਪਣੀਆਂ ਨਾਕਾਮੀਆਂ ਬੈਡ ਗਵਰਨੈਂਸ ਜੋ ਇਹਨਾਂ ਨੇ 4 ਸਾਲ ਚ ਕਪਲੇ ਕੀਤੇ ਜੋ ਇਹਨਾਂ ਨੇ ਕਿਸਾਨਾਂ ਦਾ ਕਾਨ ਕੀਤਾ ਸੋਹੀ ਸਾਹਿਬ ਇੱਕ ਮਿੰਟ ਮੈਂ ਸਰ ਤੁਹਾਨੂੰ ਹੀ ਬੋਲਣ ਦੂੰਗਾ ਤੁਹਾਨੂੰ ਸੋਹੀ ਸਾਹਿਬ ਸੋਹੀ ਸਾਹਿਬ ਆਪਾਂ ਪੁਆਇੰਟ ਤੇ ਰਹੀਏ ਸਰ ਜਿਹੜੇ 4 ਸਾਲ ਦੇ ਵਿੱਚ ਇਹਨਾਂ ਨੇ ਕੀਤਾ ਨਹੀਂ ਕੀਤਾ ਸਰ ਜਨਤਾ ਸਾਹਿਬ ਮੰਗ ਲੂਗੀ ਸਰ ਸੋਹੀ ਸਾਹਿਬ ਇੱਕ ਮਿੰਟ ਸਰ ਪੁਆਇੰਟ ਤੇ ਰਹੋ ਨਹੀਂ ਸੋਹੀ ਸਾਹਿਬ ਇਦਾਂ ਨਾ ਕਰੋ ਪਲੀਜ਼ ਮੈਂ ਤੁਹਾਨੂੰ ਸਰ ਪੂਰਾ ਮੌਕਾ ਦੂੰਗਾ ਪੂਰਾ ਸੈਗਮੈਂਟ ਲੈ ਜਾਓ ਸਰ ਮੇਰੇ ਤੋਂ ਮੈਨੂੰ ਕੋਈ ਦਿੱਕਤ ਨਹੀਂ ਪਰ ਪੁਆਇੰਟ ਤੇ ਰਹੋ ਸਰ ਮੇਰਾ ਬੜਾ ਸਿੰਪਲ ਸਵਾਲ ਸੀ ਤੁਹਾਨੂੰ ਕਿ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ ਮਿਲਣਾ ਚਾਹੁੰਦੇ ਬੜਾ ਸਿੰਪਲ ਸਵਾਲ ਹੈ ਸਰ ਸੋਹੀ ਸਾਹਿਬ ਇਹ ਪੋਲੀਟੀਕਲ ਸਵਾਲ ਹੈ ਸਰ ਨਾ ਮੈਨੂੰ ਬਿੱਲਾਂ ਦੀ ਮਹੱਤਤਾ ਦੱਸੋ ਨਾ ਮੈਨੂੰ ਬਿੱਲਾਂ ਦੇ ਫਾਇਦੇ ਨੁਕਸਾਨ ਕੁਝ ਨਾ ਦੱਸੋ ਸਰ ਮੈਨੂੰ ਪੋਲੀਟੀਕਲ ਸਵਾਲ ਦਾ ਜਵਾਬ ਦੇ ਦਿਓ ਬਸ ਦੇਖ ਲਓ ਆ ਇਸ ਕਰਕੇ ਨਹੀਂ ਮਿਲਣਾ ਚਾਹੁੰਦੇ ਕਿ ਆ ਚਾਹੁੰਦੇ ਨੇ ਕਿ ਜੋ ਇਹਨਾਂ ਨੇ ਭੰਬਲ ਭੂਸਾ ਕਿਸਾਨਾਂ ਦੇ ਵਿੱਚ ਪਾਇਆ ਉਹ ਚੱਲਦਾ ਰਹੇ ਉਹ ਚੱਲਦਾ ਇਸ ਕਰਕੇ ਰਹੇ ਕਿਉਂਕਿ ਇਹਨਾਂ ਨੂੰ ਆਪਣੀ ਪੋਲੀਟੀਕਲ ਜਿਹੜੀ 2022 ਨਜ਼ਰ ਆ ਰਹੀ ਹੈ ਇਹਨਾਂ ਨੂੰ ਉਹਦੇ 'ਚ ਰੇ ਆਫ ਹੋਪ ਨਜ਼ਰ ਆ ਰਹੀ ਕਿ ਸ਼ਾਇਦ ਸ਼ਾਇਦ ਕਿਤੇ ਮੈਨੂੰ ਇੱਕ ਆਸ਼ਾ ਦੀ ਕਿਰਨ ਨਜ਼ਰ ਆ ਜਾਵੇ ਤੇ ਮੈਂ ਇੱਕ ਪਹਿਲਾਂ ਤੇ ਮੈਂ ਰਾਸ਼ਟਰਪਤੀ ਕੋਲ ਜਾਵਾਂ ਉਹਦੇ ਨਾਲ ਮਹੀਨਾ ਕੱਢ ਲਵਾਂ ਤੁਸੀਂ ਦੇਖੋ ਕਿਸਾਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਅਸੈਂਬਲੀ ਸੈਸ਼ਨ ਬੁਲਾ ਲਓ ਇਹਨਾਂ ਨੇ ਉਹਨੂੰ ਟਾਈਮ ਲਗਾ ਛੱਡਿਆ ਉਸ ਤੋਂ ਬਾਅਦ ਜੋ ਉਹਨਾਂ ਨੇ ਕਾਨੂੰਨਾਂ ਦਾ ਕੀਤਾ ਹੈ ਉਹ ਕਿੰਗੜਾ ਸਾਹਿਬ ਵੀ ਸਾਰੇ ਜਾਣਦੇ ਨੇ ਵੀ ਇਹਨਾਂ ਨੇ ਕੀਤਾ ਕੀ ਹੈ ਵਿੱਚ ਉਹਨੂੰ ਟਾਈਮ ਲਗਾ ਛੱਡਾ ਹੁਣ ਕੀ ਕਰਨਾ ਚਾਹੁੰਦੇ ਨੇ ਆ ਪ੍ਰਧਾਨ ਇਹਨਾਂ ਨੇ ਰਾਸ਼ਟਰਪਤੀ ਸ਼ਗੁਫਤਾ ਛੱਡਤਾ ਹੁਣ ਕਿੰਗੜਾ ਸਾਹਿਬ ਨੇ ਖੁਦ ਮੰਨਿਆ ਹੈ ਕਿ ਆਹ ਜਿਹੜਾ ਰਾਸ਼ਟਰਪਤੀ ਸਾਹਿਬ ਨੇ ਜੋ ਮੈਂ ਤੁਹਾਨੂੰ ਪ੍ਰੋਸੀਜਰ ਦੱਸਿਆ ਸੀਗਾ ਆ ਉਹਨਾਂ ਨੇ ਪਹਿਲਾਂ ਪੀਐਮ ਨੂੰ ਭੇਜਣਾ ਫਿਰ ਕੈਬਨਿਟ ਤੇ ਜਾਣਾ ਜੇ ਉਹਨਾਂ ਨੇ ਇੱਕ ਸਵਾਲ ਦੂਜੀ ਪਾਸੇ ਸੁਣ ਲਓ ਹੁਣ ਦੂਜੀ ਪਾਰਟੀ ਜਿਹੜੀ ਆਪ ਪਾਰਟੀ ਹੈ ਇਹਨਾਂ ਨੇ ਵੀ 4 ਸਾਲ ਚੁੱਪ ਰਹੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ ਹੁਣ ਇਹਨਾਂ ਨੇ 4 ਸਾਲ ਆਪੋਜੀਸ਼ਨ ਦਾ ਰੋਲ ਹੀ ਨਹੀਂ ਨਿਭਾਇਆ ਤਿੰਨ ਤਿੰਨ 4-4 ਲੀਡਰ ਆਪੋਜੀਸ਼ਨ ਨੇ ਚੇਂਜ ਹੋ ਗਏ ਹੁਣ ਆਹ ਵੀ ਆਪਣੀ ਸਿਆਸੀ ਜ਼ਮੀਨ ਤਲਾਸ਼ ਕਰਦੇ ਪਏ ਸੀਗੇ ਕਿ ਯਾਰ ਅਸੀਂ ਸਿਆਸੀ ਜ਼ਮੀਨ ਕਿੱਦਾਂ ਤਲਾਸ਼ ਕਰੀਏ ਕੈਪਟਨ ਨੇ ਅੰਦਰ ਇਹਨਾਂ ਨੂੰ ਅਸੈਂਬਲੀ ਦੇ ਵਿੱਚ ਭੰਬੜ ਭੂਸਾ ਪਾਤਾ ਇਹਨਾਂ ਨੇ ਵੀ ਸਾਏ ਦੇਖੋ ਇੰਨੇ ਸਿਆਣੇ ਬੰਦੇ ਨੇ ਆਈ ਡੋਂਟ ਐਕਸਪੈਕਟ ਦੈਮ ਕਿ ਇਹਨਾਂ ਨੇ ਬਿਨਾਂ ਪੜ੍ਹੇ ਲਿਖੇ ਹੀ ਉੱਥੇ ਹੱਥ ਖੜੇ ਕਰਤੇ ਤੇ ਜਾ ਕੇ ਪ੍ਰੈਸ ਕਾਨਫਰੰਸਸ ਹਰਪਾਲ ਚੀਮਾ ਹੋ ਗਏ ਅੱਜ ਇਹਨਾਂ ਨੂੰ ਲੱਗਿਆ ਕਿ ਆ ਤੇ ਮੇਲਾ ਲੈ ਗਿਆ ਕੈਪਟਨ ਲੁੱਟ ਕੇ ਤੇ ਇਹਨਾਂ ਨੇ ਕਿਉਂ ਕਿਹਾ ਵੀ ਅੱਜ ਜਿਹੜਾ ਆਪਣਾ ਅਸੀਂ ਪਿੱਛੇ ਹਟ ਜਾਈਏ ਅਸੀਂ ਨਾਲ ਦੇਖੋ ਆ ਸਾਰੀ ਦੀ ਸਾਰੀ ਕੇਪੀ ਜੀ ਆ ਪ੍ਰੂਵ ਕਰਦਾ ਹੈ ਪਾਰਟੀਆਂ ਨੂੰ ਆ ਸਿਰਫ ਰਾਜਨੀਤੀ ਹੋ ਰਹੀ ਹੈ ਇਹਨਾਂ ਨੂੰ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਠੀਕ ਹੈ ਸਰ ਠੀਕ ਪਹਿਲਾਂ ਰਾਸ਼ਟਰਪਤੀ ਕੋਲ ਜਾਣਗੇ ਫਿਰ ਪ੍ਰਧਾਨ ਮੰਤਰੀ ਕੋਲ ਟਾਈਮ ਮੰਗਣਗੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਇਹਨਾਂ ਦੀ ਸਰਕਾਰ ਦਿੱਲੀ ਦੇ ਵਿੱਚ ਹੈ ਦਿੱਲੀ ਜਿੱਥੇ ਪ੍ਰਧਾਨ ਮੰਤਰੀ ਬੈਠਦਾ ਇਹਨਾਂ ਦੇ ਚੀਫ ਮਿਨਿਸਟਰ ਨੂੰ ਪ੍ਰਧਾਨ ਮੰਤਰੀ ਨੂੰ ਮਿਲਣਾ ਕਿੰਨਾ ਕੁ ਔਖਾ ਹੈ ਅੱਜ ਕਹਿੰਦੇ ਜੀ ਅਸੀਂ ਪ੍ਰਧਾਨ ਮੰਤਰੀ ਨੂੰ ਮਿਲਾਂਗੇ ਰਾਸ਼ਟਰਪਤੀ ਨੂੰ ਨਹੀਂ ਮਿਲਾਂਗੇ ਚਲੋ ਠੀਕ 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 ਕੇਜਰੀਵਾਲ ਮਿਲਦਾ ਤੁਹਾਡਾ ਸਵਾਲ ਲੈ ਰਿਹਾ ਸੋਹੀ ਸਾਹਿਬ ਜਵਾਬ ਦਿੱਤਾ ਮੈਨੂੰ ਜਤਾਰ ਸੰਗੇੜਾ ਸਰ ਸਵਾਲ ਵਾਰ ਵਾਰ ਤੁਹਾਡੇ ਵੱਲ ਘੁੰਮ ਕੇ ਆ ਰਿਹਾ ਸੰਗੇੜਾ ਸਾਹਿਬ ਇਹਦਾ ਜਵਾਬ ਸਪਸ਼ਟ ਦੇ ਦਿਓ ਸਰ ਕਿਰਪਾ ਕਰਕੇ ਰੁਕ ਜਿਓ ਸਰ ਜਦੋਂ ਮੈਂ ਰੋਕ ਰਵਾਂ ਸੰਗੇੜਾ ਸਾਹਿਬ ਅਰਵਿੰਦ ਕੇਜਰੀਵਾਲ ਉੱਥੇ ਵਿਧਾਨ ਸਭਾ ਵਿੱਚ ਇਹੋ ਜਿਹੇ ਸੋਧ ਬਿੱਲ ਜਾਂ ਇਹਨਾਂ ਤੋਂ ਉੱਪਰ ਜਾਂ ਆਪਦੇ ਤੌਰ 'ਤੇ ਨਵੇਂ ਬਿੱਲ ਕੋਈ ਲਿਆ ਕਿਉਂ ਨਹੀਂ ਰਹੇ ਪਹਿਲਾ ਸਵਾਲ ਦੂਜਾ ਸਵਾਲ ਇਹ ਹੈ ਜਿਹੜਾ ਮਿਸਟਰ ਸੋਹੀ ਨੇ ਚੁੱਕਿਆ ਕਿ ਉੱਥੇ ਤਾਂ ਬੜਾ ਸੌਖਾ ਤੁਹਾਨੂੰ ਮਿਲਣਾ ਪ੍ਰਧਾਨ ਮੰਤਰੀ ਨੂੰ ਤੁਸੀਂ ਕਿਉਂ ਨਹੀਂ ਮਿਲ ਰਹੇ ਆਪਦੇ ਕੌਮੀ ਕ੍ਰਿਮੀਨਲ ਨੂੰ ਲੈ ਜਾਓ ਸਰ ਛੱਡੋ ਕੈਪਟਨ ਅਮਰਿੰਦਰ ਸਿੰਘ ਨੂੰ ਦੇਖੋ ਭੰਬਲ ਭੂਸਾ ਕ੍ਰੀਏਟ ਕਰਨਾ ਬਹੁਤ ਚੰਗੀ ਤਰ੍ਹਾਂ ਆਉਂਦਾ ਹੈ ਬੀਜੇਪੀ ਨੂੰ ਤੇ ਬੀਜੇਪੀ ਦੇ ਨੁਮਾਇੰਦਿਆਂ ਨੂੰ ਮੈਂ ਇੱਕੋ ਹੀ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ ਕਿ ਸਭ ਤੋਂ ਵੱਧ ਨੁਕਸਾਨ ਜਿਹੜੇ ਸੂਬਿਆਂ ਨੂੰ ਆਉਂਦਾ ਆ ਉਹ ਉੱਥੇ ਮਿਲਣ ਲਈ ਨਾ ਹੋਣ ਜਿਹੜੇ ਜਿਸ ਸੂਬੇ ਵਿੱਚ ਤੁਹਾਨੂੰ ਪਤਾ ਨਾ ਦਿੱਲੀ ਦੀ ਇਕਨੋਮੀ ਕੀ ਹੈ ਤੇ ਪੰਜਾਬ ਦੀ ਅਗਰੇਰੀਅਨ ਇਕਨੋਮੀ ਹੈ
बड़ी वधिया लगी जिहड़ी अग्रेरियन स्टेट है पंजाब दिल्ली की इकोनमी का तुहानू पता सर तुसीं पंजाब दे विच हुण दिल्ली मॉडल का जिक्र नहीं करोगे मतलब पंजाब का मॉडल आपदा या दिल्ली मॉडल पंजाब विच लागू नहीं हो सकता मतलब ये मान के चलना संगेड़ा साहब नहीं देखो तुसी केपी सिंह जी विचों गल दे विचों गल कढ रहे हो जदों असी किसे मॉडल दी गल करदे आ साडा मतलब ये हुंदा आ जिहड़े जिहड़े उत्थे चंगे काम होए आ उहदा मतलब ये नहीं है कि असी बिल्कुल ही उहो करना आ। चलो दिल्ली दा सर खेती मॉडल दिल्ली दा संगेड़ा साहब दैट उत्थों मैरिट्स लैके इत्थे लागू करांगे दिल्ली दा खेती मॉडल पंजाब विच लागू नहीं हो सकदा। एक मिनट मिस्टर सोई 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 साहब प्लीज सोई साहब इदां ना करो प्लीज धरना ला दिंदे जी सोई साहब इदां ना करो प्लीज उन्ना ही दुख है हमलावर ने सानू कह रहे उठे होके चल जाओ गुआढ़ी सब तो खतरनाक बंदे हो आवाज बंद करो प्लीज सोई साहब संगेड़ा साहब की आवाज बंद कर दो प्लीज नहीं मानते हाँ हाँ किंगरा साहब सर सवाल यह है कि तुम इन्हों लड़ा के जिस तरीके जवाब मेरे को आया एक जवाब आया 2022 की राजनीति का प्लान हो रहा किंगरा साहब 2022 की राजनीति का सवाल मेरे अगे आ जाता मैंने लगता है कि तुम सियासतदान किसान के अंदोलन छोटा करके देखते पे हो आपके सियासी मुफादा पिछे तुम सारी लड़ाई लड़ते पे हो किंगरा साहब इनका जवाब दे दो प्लीज जवाब प्लीज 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 संगेड़ा साहब प्लीज मैं आ रहा हाँ मिस्टर किंगरा केपी इस तरह हुंदा है एक प्रक्रिया हुंदी है कोई उत्थे जिहड़े साडे चीफ मिनिस्टर साहब है वह कोई प्रधानमंत्री नूं जन्मदिन की वधाई नहीं देण चले एक प्रक्रिया है उस प्रक्रिया के तहत केंद्र ने कानून पास किए है एक संविधान तो पावर लैके उस संविधान तो पावर लैके पंजाब सरकार ने उन्हां कानूनां च अमेंडमेंट की है संविधान लिखा है कि प्रेजीडेंट का असेंट चाहिए ना कि लिखा कि केंद्र की कैबिनेट की अप्रूवल चाहिए है। सो प्रोसीजर है प्रेजीडेंट की तो सलाह लेंदे है जरूरी नहीं है जो राष्ट्रपति चाहन तो बिना सलाह ले भी इसे असेंट दे सकते हैं यह भी कानून है भारत का पर राष्ट्रपति च इन्ना दम होना चाहिए और हो सकता है प्रेजिडेंट राष्ट्रपति इन्ना दम दिखा दे तुहानू मैं दस दिया कानून नहीं कहता कि प्रधानमंत्री को जाएगा कोई कानून नहीं कहता इस करके योजना गल्ला ना करो एक प्रक्रिया है उस प्रक्रिया के तहत पंजाब के मुख्यमंत्री जिहड़े है वो भारत के राष्ट्रपति नाल परसुएशन वास्ते जा रहे हैं और जिहड़ा कि जायज रस्ता है जे प्रधानमंत्री को जाना हुंदा तां कानून अमेंड करन तो पहला जाना सी ठीक है प्रधानमंत्री जी तुसीं ठीक नहीं कीता ਇਹਨੂੰ ਤੁਸੀਂ ਅਮੈਂਡ ਕਰ ਲਓ ਬਜਾਏ ਕਿ ਅਸੀਂ ਅਮੈਂਡ ਕਰੀਏ ਤੁਸੀਂ ਉਦੋਂ ਕਿਉਂ ਨਹੀਂ ਗਏ ਫਿਰ ਇੱਕ ਮਿੰਟ ਕਿੰਗਰਾ ਸਾਹਿਬ ਤੁਸੀਂ ਉਦੋਂ ਕਿਉਂ ਨਹੀਂ ਗਏ ਇੱਕ ਮਿੰਟ ਸਰ ਸੁਣ ਲਓ ਕਿੰਗਰਾ ਸਾਹਿਬ ਸਰ ਸੁਣ ਲਓ ਸਰ ਸਰ ਸੁਣ ਲਓ ਕਿੰਗਰਾ ਸਾਹਿਬ ਸਵਾਲ ਲੈ ਲਓ ਉਦੋਂ ਤਾਂ ਸਰ ਤੁਸੀਂ ਮੀਟਿੰਗਾਂ ਅਟੈਂਡ ਕਰਦੇ ਰਹੇ ਉਦੋਂ ਕਿਉਂ ਨਹੀਂ ਸਵਾਲ ਚੁੱਕਿਆ ਤੁਸੀਂ ਮੈਂ ਤੁਹਾਨੂੰ ਦੱਸਦਾ ਉਦੋਂ ਵੀ ਸਵਾਲ ਚੁੱਕੇ ਹੋਣਗੇ ਉਹਦੇ ਪ੍ਰੋਸੀਡਿੰਗ ਮੇਰੇ ਕੋਲੇ ਹੈ ਨਹੀਂ ਗਿਆ ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜੇ ਪ੍ਰਧਾਨ ਮੰਤਰੀ ਜੀ ਕੋਲੇ ਜਾਣਾ ਸੀ ਮੁੱਖ ਮੰਤਰੀ ਨੇ ਤਾਂ ਉਦੋਂ ਜਾਣਾ ਸੀ ਜਦੋਂ ਅਮੈਂਡਮੈਂਟ ਹਲੇ ਨਹੀਂ ਹੋਈਆਂ ਸੀ ਕਿਉਂਕਿ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਨੀ ਸੀ ਕਿ ਤੁਸੀਂ ਅਮੈਂਡ ਕਰ ਦਿਓ ਜੀ ਇੰਨਾ ਕਿ ਕਾਨੂੰਨ ਕੀ ਵਰਕ ਪੈਂਦਾ ਠੀਕ ਹੈ ਸਰ ਠੀਕ ਹੈ ਇਹ ਜਿਹੜਾ ਅਸੀਂ ਅਮੈਂਡ ਕੀਤਾ ਹੈ ਇਹ ਕੁੱਲ ਬਲਾ ਕੇ ਘੁੰਮਣ ਕੇ ਰਹੀ ਹੈ ਸਰ ਸਾਡੀ ਪਾਵਰ ਹੈ ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਪ੍ਰੈਸ ਮਨਜੀਤ ਸਿੰਘ ਕੋਲੇ ਵਾਪਸ ਆਉਂਗਾ ਸਮਝਣ ਦੀ ਕੋਸ਼ਿਸ਼ ਠੀਕ ਠੀਕ ਹੈ ਸਰ ਇਹ ਘੁੰਮਣ ਕੇ ਰਹੀਆਂ ਚੋਂ ਬਾਹਰ ਕਿਵੇਂ ਨਿਕਲਿਆ ਜਾ ਸਕਦਾ ਜਦੋਂ ਇਹ ਕਿਹਾ ਜਾਵੇ ਕਿ ਸਮਝਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਤੇ ਇਹ ਸਮਝਣ ਦੇ ਵਿਚਾਲੇ ਅਸੀਂ ਲੋਕ ਤੁਹਾਨੂੰ ਕਿੰਨਾ ਸਮਝਾ ਪਾਉਂਦੇ ਹਾਂ ਸਮਝਾ ਪਾਉਂਦੇ ਹਾਂ ਸਾਡੇ 'ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਆ ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਉਸ ਤਰੀਕੇ ਸਵਾਲ ਨਹੀਂ ਕਰ ਪਾਉਂਦੇ ਜਿਹੜੇ ਤੁਹਾਡੇ ਮਨਾਂ ਦੇ ਵਿੱਚ ਹੁੰਦੇ ਆ ਮੈਂ ਕੋਸ਼ਿਸ਼ ਕਰ ਰਿਹਾ ਕਿ ਤੁਹਾਡਾ ਸਵਾਲ ਦਾ ਜਵਾਬ ਇਹਨਾਂ ਤੋਂ ਲੈ ਸਕਾਂ ਪਰ ਇਹ ਵੀ ਕੋਸ਼ਿਸ਼ ਕਰਦੇ ਆ ਕਿ ਇਸੇ ਤਰੀਕੇ ਆਪਣੀ ਪਾਰਟੀ ਦੀ ਜਿਹੜੀ ਲਾਈਨ ਹੈਗੀ ਆ ਉਸ ਨੂੰ ਇੱਥੇ ਵੀ ਡਰਾ ਕਰ ਸਕਣ ਪਰ ਇੱਥੇ ਔਖਾ ਹੁੰਦਾ ਡਰਾ ਕਰਨਾ ਕਿਉਂਕਿ ਇੱਥੇ ਸਵਾਲ ਸਿੱਧੇ ਅਤੇ ਸਪਸ਼ਟ ਹੁੰਦੇ ਆ ਵਾਪਸ ਆ ਰਿਹਾ ਕਿ ਕੈਪਟਨ ਅਤੇ ਪ੍ਰੈਜੀਡੈਂਟ ਦੀ ਥਾਂ ਪੀ ਐੱਮ ਨਾਲ ਮਿਲਣੀ ਦੇ ਪ੍ਰੈਸ਼ਰ ਪਿੱਛੇ ਕਿਹੜੀ ਪੋਲੀਟਿਕਸ ਹੈ ਪ੍ਰਸਮਜੀਤ ਸਿੰਘ
सर एक दो चीज़ा मैं थोड़े नाल शेयर जरूर करना चाहुंदा सवाल तो पहला ये सवाल दे नाल जुड़ियां हुई हैं। 6 अक्तूबर नूं कैप्टन साहब कहिंदे जदों राहुल पीएम बन गए तो रद्द कराएं कानून। 26 अक्तूबर नूं रेल सेवा की बहाली लिए पीयूष गोयल नूं चिट्ठी लिखते हैं। 29 अक्तूबर नूं RDF मसले नूं सुलझाउण लई मनप्रीत बाल की ड्यूटी लाउंदे आ। 30 अक्तूबर नूं राष्ट्रपति तो 4 नवंबर नूं मिलण दा समां मंगदे आ। 1 नवंबर नूं भाजपा प्रधान JP नड्डा नूं खुली चिट्ठी लिखते आ। सर ये सब कुछ इस तरीके नाल घुमाया जा रहा प्रधानमंत्री तो सब कुछ पासे आ। मैं जिहड़ा तुसीं पहला सर एक इशारा कीता सी उस इशारे नूं मैं समझना चाहुंदा प्रधानमंत्री नूं सीधा लिखना प्रधानमंत्री नूं सीधा कहना जां ना कहना इहदा मतलब की है सर? बस साफ आ जिहड़ा रणिंदर मजाई लिया जो उन्होंने छड्डिया उन्हें इत्थे टोआ बड़ा डूंगा करता पटियाले च ते उहदे तो गां सारे डर गए। उदों बाद भी आ काम के नवीं चांग मारी प्रधानमंत्री ने शुरू करती है दिल्लीओं देखो बंदे बन जाओ तुसी ते साडे वल मुंह ना करो इधर उधर अपना हाथ पैर मार के टाइम पास कर लो। बिलकुल ये गल ठीक है। मैं अज किसे नाल जिहड़ी नड्डे वाली गल कर रहा तुसी मिस्टर नड्डा कौन है भाई ਨੱਡਾ ਦੇ ਇੱਕ ਪਾਰਟੀ ਦਾ ਆ ਤੁਸੀਂ ਇੱਕ ਵੇਅਰ ਇਜ਼ ਅ ਪ੍ਰੋਟੋਕੋਲ ਤੁਸੀਂ ਵੀ ਆਪਣਾ ਕਿੰਗਰਾ ਸਾਹਿਬ ਇਹ ਸੋਚ ਕੇ ਦੱਸੋ ਤੁਸੀਂ ਬੜੇ ਸਿਆਣੇ ਬੰਦੇ ਹਾਂ ਮੈਂ ਦੱਸਦਾ ਮੈਂ ਬਿਲਕੁਲ ਮੈਂ ਤਾਂ ਕਹਿ ਰਿਹਾ ਕਿ ਇੱਕ ਚੀਫ ਮਿਨਿਸਟਰ ਹੈ ਉਹ ਐਜ਼ ਕਾਂਗਰਸ ਦੇ ਪ੍ਰਧਾਨ ਦੂਜੀ BJP ਦੇ ਪ੍ਰਧਾਨ ਨੂੰ ਨਹੀਂ ਕਹਿ ਰਹੇ ਉਹ ਇੱਕ ਚੀਫ ਮਿਨਿਸਟਰ ਹੈਗੇ ਆ ਔਰ ਉਹਨਾਂ ਦਾ ਪ੍ਰੋਟੋਕੋਲ ਜਾਂ ਤੇ ਨਰਿੰਦਰ ਤੋਮਰ ਦੇ ਨਾਲ ਬਣਦਾ ਜਾਂ ਕਿਸੇ ਵੀ ਹੋਰ ਨਾ ਮੰਤਰੀ ਨਾਲ ਬਣਦਾ ਜਾਂ ਪ੍ਰਧਾਨ ਮੰਤਰੀ ਨਾਲ ਬਣਦਾ ਆ ਤੇ ਚਲੋ ਰਾਸ਼ਟਰਪਤੀ ਨੂੰ ਤੇ ਇੱਕ ਠੀਕ ਹੈ ਸ਼ਿਕਾਇਤ ਲਾਉਣ ਜਾਣਾ ਜੇ ਇਹ ਬਣਦਾ ਆ ਤਾਂ ਫਿਰ ਉਧਰ ਨੂੰ ਹੀ ਮੂੰਹ ਹੋਣਾ ਚਾਹੀਦਾ ਸੀਗਾ ਜੇ ਇੱਥੋਂ ਇਹ ਡਰ ਰਹੇ ਆ ਥੋੜਾ ਕੰਨੀ ਕਤਰਾ ਰਹੇ ਮੈਂ ਤੇ ਹੈਰਾਨੀ ਆ ਕਿ ਅਕਾਲੀ ਦਲ ਵੀ ਸਾਡੇ ਜਿਹੜੇ ਵੀਰ ਹੈਗੇ ਆ ਤੁਸੀਂ ਕੋਈ ਉਹਨਾਂ ਦੀ ਹਿਲਜੁਲ ਦੇਖਦੇ ਆ ਕੀ ਉਹ ਕਿਸਾਨਾਂ ਦੀ ਪਾਰਟੀ ਨਹੀਂ ਕੀ ਉਹ ਪਿੰਡੂ ਪਾਰਟੀ ਨਹੀਂ ਕਿੱਥੇ ਤੁਸੀਂ ਉਹਨਾਂ ਦੇ ਐਡੇ ਵੱਡੇ ਕੱਟ ਜੇ ਕਿਸਾਨ ਕਹਿ ਰਹੇ 26-27 ਨੂੰ ਜਾਣਾ ਤੁਸੀਂ ਇੱਕ ਵੀ ਬਿਆਨ ਮੈਨੂੰ ਦੱਸ ਦਿਓ ਜਿੱਥੇ ਉਹਨਾਂ ਨੇ ਇਹ ਕਿਹਾ ਹੋਵੇ ਕਿ ਅਸੀਂ ਕਿਸਾਨਾਂ ਤੋਂ ਅੱਗੇ ਮੋਰੇ ਹੋ ਕੇ 20,000 ਦਾ ਜੱਥਾ ਝੰਡੇ ਬੁੱਗਿਆਂ ਨਾਲ ਲੈ ਕੇ ਦਿੱਲੀ ਨੂੰ ਕਰ ਰਹੇ ਹਾਂ ਕਿਸਾਨ ਵੀਰਾਂ ਨੂੰ ਅਸੀਂ ਇਕੱਲੇ ਨਹੀਂ ਛੱਡਦੇ ਕੁਛ ਨਹੀਂ ਕਰਨਾ ਚਾਹੁੰਦੇ ਸਭ ਉਹ ਜਿਸ ਤਰ੍ਹਾਂ ਭਿੱਜੀ ਬਿੱਲੀ ਡਰਦੀ ਆ ਥੋੜੀ ਜਿਹੀ ਇਹ ਕੰਮ ਹੋਇਆ ਪਿਆ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਕਿ ਅਸਲ 'ਚ ਗੱਲ ਉੱਧਰ ਨੂੰ ਮੂੰਹ ਨਹੀਂ ਕਰਦੇ ਜਿਹੜੇ ਬੜੇ ਆਦਮੀ ਹੈਗੇ ਆ ਪ੍ਰਧਾਨ ਜੀ ਪ੍ਰਧਾਨ ਮੰਤਰੀ ਜੀ ਕਿਉਂਕਿ ਉਹਨਾਂ ਜਦੋਂ ਫਿਰ ਅੱਗੇ ਭੰਗੀਆਂ ਵਾਲੀ ਤੋਪ ਖੋਲਦੇ ਆ ਫਿਰ ਇਹ ਭੱਜਦੇ ਆ। ਠੀਕ ਹੈ ਸਰ ਹਰਜੀਤ ਸਿੰਘ ਅਗਰਾ ਬਹੁਤ ਛੋਟਾ ਜਵਾਬ ਚਾਹੀਦਾ ਮੈਂ ਆ ਰਿਹਾ ਮਿਸਟਰ ਸੋਹੀ ਆ ਰਿਹਾ ਬਹੁਤ ਛੋਟਾ ਜਵਾਬ ਚਾਹੀਦਾ ਸਰ ਪ੍ਰਧਾਨ ਮੰਤਰੀ ਨੂੰ ਕਹਿਣ ਲੱਗਿਆ ਤੁਸੀਂ ਘਬਰਾਉਂਦੇ ਕਿਉਂ ਪਏ ਹੋ? ਅਸੀਂ ਬਿਲਕੁਲ ਨਹੀਂ ਘਬਰਾਉਂਦੇ ਨੱਡਾ ਸਾਹਿਬ ਨੂੰ ਜਿਹੜੀ ਚਿੱਠੀ ਲਿਖੀ ਆ ਉਹ ਪੜ੍ਹੋ ਤੁਸੀਂ ਕੀ ਲਿਖਿਆ ਚਿੱਠੀ 'ਚ ਪ੍ਰੋਫੈਸਰ ਸਾਹਿਬ ਮੈਂ ਤੁਹਾਡੀ ਇਨਫੋਰਮੇਸ਼ਨ ਅੱਜ ਦੱਸਦਾ ਉਹ ਚਿੱਠੀ BJP ਦੇ ਜਨਰਲ ਸੈਕਟਰੀ ਤਰਨ ਚੁੱਗ ਦੇ ਬਿਆਨ ਤੇ ਪੰਜਾਬ ਦੇ BJP ਦੇ ਪ੍ਰਧਾਨ ਦੇ ਬਿਆਨ ਬਾਰੇ ਉਹਨਾਂ ਨੇ ਉਹਨੂੰ ਚਿੱਠੀ ਲਿਖੀ ਹੈ ਕਿ ਆਪਦੇ ਜਿਹੜੇ ਕਾਰਿਆਕਰਤਾ ਤੁਹਾਡੇ BJP ਦੇ ਪੰਜਾਬ ਦੇ ਵਿੱਚ ਹੈਗੇ ਆ ਜਿਹੜੇ ਐਗਜ਼ੈਕਟਿਵ ਦਾ ਹਿੱਸਾ ਨਹੀਂ ਹੈਗੇ ਆ ਉਹਨਾਂ ਨੂੰ ਕਹੋ ਕਿ ਬਿਆਨਬਾਜ਼ੀ ਸੋਚ ਕੇ ਕਰਨ। ਉਹਨਾਂ ਨੇ ਦੋ ਬਿਆਨ ਦਿੱਤੇ ਆ ਇੱਕ ਵਿਧਾਨ ਸਭਾ ਦੇ ਬਾਰੇ ਤੇ ਇੱਕ ਉਹਨਾਂ ਨੇ ਨੈਕਸਟ ਲਾਈਟ ਕਿਹਾ ਹੈਗਾ ਇਹਨਾਂ ਨੂੰ ਕਿਸਾਨਾਂ ਨੂੰ ਉਹਨਾਂ ਨੇ ਉਹਦੇ ਪ੍ਰਧਾਨ BJP ਦੇ ਪ੍ਰਧਾਨ ਨੱਡਾ ਜੀ ਕੋਲੇ ਸ਼ਿਕਾਇਤ ਕੀਤੀ ਹੈ ਤਰਨ ਚੁੱਗ ਦੀ ਤੇ BJP ਦੇ ਪੰਜਾਬ ਦੇ ਪ੍ਰਧਾਨ ਦੀ। ਚਲੋ ਮੈਂ ਤੁਹਾਨੂੰ ਦੱਸ ਦੇਣਾ ਕੇਂਦਰਾ ਸਾਹਿਬ ਇੱਕ ਮਿੰਟ ਸਰ ਪਲੀਜ਼ ਸੁਣ ਲਓ ਕੇਂਦਰਾ ਸਾਹਿਬ ਉਹਨਾਂ ਨੇ ਪਹਿਲਾਂ ਲਿਖਿਆ ਮਾਲ ਗੱਡੀਆਂ ਦੀ ਆਵਾਜਾਈ ਦੇ ਮਸਲੇ ਨੂੰ ਹੱਲ ਕਰਾਓ ਨੱਡਾ ਸਾਹਿਬ ਨੂੰ ਲਿਖਿਆ ਉਹਨਾਂ ਨੇ। ਇੱਕ ਸਰ ਜਿਹੜਾ ਤੁਸੀਂ ਤਾਜ਼ਾ ਟਿੱਪਣੀਆਂ ਬਾਰੇ ਗੱਲ ਕੀਤੀ ਉਹਦੇ ਬਾਰੇ ਲਿਖਿਆ ਉਹਨਾਂ ਨੇ ਨੱਡਾ ਸਾਹਿਬ ਨੇ ਸਰ ਮਸਲੇ ਹੱਲ ਕਰਾਉਣਾ ਜਾਂ ਪਿਊਸ਼ ਗੋਇਲ ਜੀ ਨੇ ਕਰਾਉਣਾ? ਪਿਊਸ਼ ਗੋਇਲ ਨੂੰ ਤਾਂ ਚਿੱਠੀ ਲਿਖੀ ਹੋਈ ਸੀਗੀ। ਨਹੀਂ ਦੇਖੋ ਇਸ ਤਰ੍ਹਾਂ ਹੁੰਦਾ ਹੈ ਦੇਰ ਆਰ ਮੀਡੀਏਟਰਸ ਦੇਰ ਆਰ ਨੈਗੋਸ਼ੀਏਟਰਸ ਦੇਰ ਆਰ ਵੇ ਟੂ ਸੈਟਲ ਥਿੰਗਸ ਉਹਦੇ ਕਰਕੇ ਥੋੜਾ ਬਹੁਤ ਜਿਹੜਾ ਹੈ ਉਹ ਨੱਡਾ ਸਾਹਿਬ ਦਾ ਇੱਕ ਇਨਫਲੂਐਂਸ ਹੈ ਪਾਰਟੀ ਦੇ ਪ੍ਰਧਾਨ ਹੈ ਬਈ ਉਹ ਠੀਕ ਹੈ KP ਉਹਨਾਂ ਨੇ KP ਉਹਦੇ 'ਚ ਵੀ ਚਿੱਠੀ 'ਚ ਲਿਖਿਆ ਹੋਇਆ ਕਿ ਜਿਹੜਾ ਦੇਸ਼ ਦਾ ਜਿਹੜਾ ਖਤਰਾ ਆ ਗੱਡੀਆਂ ਦਾ ਬਿਲਕੁਲ ਠੀਕ ਹੈ ਬਿਲਕੁਲ ਚੀਨ ਤੇ ਪਾਕਿਸਤਾਨ ਦਾ ਜ਼ਿਕਰ ਕੀਤਾ ਹੈ ਤੁਸੀਂ ਠੀਕ ਕਹਿ ਰਹੇ ਹੋ ਮਿਸਟਰ ਸੋਹੀ ਪ੍ਰਧਾਨ ਮੰਤਰੀ ਨੂੰ ਮਿਲਣ ਤੋਂ ਕਿਉਂ ਘਬਰਾਉਂਦੇ ਪਏ ਆ ਕੈਪਟਨ ਸਾਹਿਬ? ਮੈਂ ਦਿੰਦਾ ਜੀ ਮੈਨੂੰ ਅੱਜ ਮੈਂ ਵਧਾਈ ਦੇਣਾ ਚਾਹੁੰਦਾ ਇਹਨਾਂ ਬੜਾ ਵਧੀਆ ਪ੍ਰੋਫੈਸਰ ਮਨਜੀਤ ਸਿੰਘ ਹੁਣਾਂ ਦਾ ਕਮੈਂਟ ਆਇਆ ਕਿ ਆ ਸ਼ਾਇਦ ਕਿਤੇ ਆ ਤੇ ਨਹੀਂ ਕਿ ਇਹਨਾਂ ਦੇ ਜਿਹੜੀ ਕਾਂਗਰਸ ਪਾਰਟੀ ਹੈ ਆ ਕਿਤੇ ਉਹ ਚੋਰ ਬਣ ਕੇ ਬੈਠੀ ਦੀ ਹੈ ਜਦੋਂ ਕਰਪਸ਼ਨ ਦਾ ਤੇ ਇਹਨਾਂ ਦੇ ਹਮੇਸ਼ਾ ਹੀ ਚਾਰਜ ਲੱਗਦੇ ਰਹੇ ਨੇ ਆ ਕਰਪਟ ਨੇ ਇਹਨਾਂ ਨੂੰ ਲੱਗਦਾ ਹੈਗਾ ਕਿ ਕਿਤੇ ਪ੍ਰਧਾਨ ਮੰਤਰੀ ਸਾਡਾ ਕਿਤੇ ਸਾਡੇ ਕੇਸ ਨਾ ਖੋਲ ਦੇਵੇ ਕਰਪਸ਼ਨ ਦੇ। ਪਰ ਮਿਸਟਰ ਸੋਹੀ ਇਹ ਤੁਹਾਡੀ ਨੋ ਕਿੰਗੜਾ ਜੀ ਪ੍ਰਧਾਨ ਮੰਤਰੀ ਦੇ ਇਸ ਤੇ ਪਰਦੇ ਨੇ ਕੋਈ ਗੱਲ ਕੀਤੀ ਹੈ? ਮੈਂ ਤੁਹਾਨੂੰ ਉਹ ਕਹਿ ਰਿਹਾ ਹੈ ਹੈ
दूजा है कि इन्हों पता लगता पे है कि पंजाब इन्ना को होर कोई बोलन है नहीं होर कोई चीज बोलन है नहीं जो प्रधानमंत्री साहब को अभी जेनुअन अपनी कोई कंसर्न लैके जावे प्रधानमंत्री इज सो डिसाइसिव फॉर द फार्मर्स फार्मर्स वास्ते इन्ने चिंता वाले ने उन्होंने इन्होंने मसले जेड़े ने जड़ी चीज तुसी कह रहे हो प्रोफेसर मनजीत सिंह वाली जड़ी तुसी चक्की है मिस्टर सगेड़ा आ रहा मैं एक मिनट इहदा मतलब मान के चलिए कि बीजेपी इस गल नूं एक्सेप्ट कर रही है कि ईडी केस ताईं खोलदी पई है क्योंकि खेती कानून दा मसला उठिया पंजाब च आ गल आ लो मैं सुन मैं ते प्रोफेसर मनजीत सिंह दी गल कीती मैं आ गया उहनां दा जिहड़ा कंसर्न है ਕਿਤੇ ਆ ਚਲੋ ਠੀਕ ਹੈ ਸੋਈ ਸਾਹਿਬ ਠੀਕ ਹੈ ਸਰ ਤੁਸੀਂ ਹੁਣ ਗੋਲ ਗੋਲ ਘੁੰਮਣ ਲੱਗ ਪਏ ਸਰ ਗੋਲ ਗੋਲ ਘੁੰਮਣ ਲੱਗ ਪਏ ਮਿਸਟਰ ਸਿੰਘੜਾ ਪਲੀਜ਼ ਪਲੀਜ਼ ਫਰਿਆਦ ਲੈ ਕੇ ਪ੍ਰਧਾਨ ਮੰਤਰੀ ਕੋ ਜਾਵਾਂਗੇ ਸਰ ਠੀਕ ਹੈ ਜਾਂਦੇ ਨਹੀਂ ਪਏ ਠੀਕ ਹੈ ਸੋਈ ਸਾਹਿਬ ਤੁਹਾਡਾ ਸੋਲੂਸ਼ਨ ਜਿਹੜਾ ਇਮੀਡੀਏਟਲੀ ਕਰਨਗੇ ਠੀਕ ਹੈ ਸਰ ਸੋਈ ਸਾਹਿਬ ਪਲੀਜ਼ ਪਲੀਜ਼ ਸੀਗਾ ਸੋਈ ਸਾਹਿਬ ਪਲੀਜ਼ ਆਪਾਂ ਨਾ ਉਧਰ ਜਾਈਏ ਸਰ ਸੋਈ ਸਾਹਿਬ ਨਾ ਉਧਰ ਜਾਈਏ ਨਾ ਜਾਓ ਸਰ ਨਾ ਜਾਓ ਉਹ ਲਾਂਗੇ ਵਾਲੇ ਸਵਾਲ ਬਹੁਤ ਵੱਡੇ ਹੋ ਜਾਣੇ ਸਰ ਰਹਿਣ ਦਿਓ ਪਲੀਜ਼ इशारा किया के केस खुलन दा डर है जिहड़ा इस करके कैप्टन साहब नहीं जा रहे प्रोफेसर मनजीत सिंह होणा ने तां इशारा कीता है इह बड़ी पुरानी गल है कि केंद्र कोल एक मिसाइली है जिहड़ी उन्हां ने रणेंद्र सिंह हुणा वल छड्डी है केंद्र कोल तीन मिसाइलां आ सीबीआई ईडी इनफोर्समेंट डायरेक्टोरेट आई मीन ते इनकम टैक्स डिपार्टमेंट और जिहड़ी मिसाइल जिथे कि भी फिट हुंदी आ उन्हां नूं ब्लैकमेल करन लई जां डराउण लई उह यूज करदे आ ਤੇ ਕੈਪਟਨ ਅਮਰਿੰਦਰ ਸਿੰਘ ਦਾ ਜਾਰੀ ਤੌਰ ਤੇ ਦੋ ਕਾਰਨ ਹੈ ਉਹਨਾਂ ਦੇ ਪ੍ਰਾਈਮ ਮਿਨਿਸਟਰ ਆਫਿਸ ਨਾ ਜਾਣ ਦੇ ਇੱਕ ਤਾਂ ਉਹ ਸੰਜੀਦਾ ਨਹੀਂ ਹੈਗੇ ਇਹਨਾਂ ਐਕਟਸ ਦੇ ਵਿਰੁੱਧ ਜਿਹੜੇ ਸੰਘਰਸ਼ ਕਰਕੇ ਇਹਨਾਂ ਨੂੰ ਵਾਪਸ ਕਰਾਉਣ ਦੇ ਕਿਉਂਕਿ ਉਸੇ ਲਾਈਨ ਤੇ ਇਹਨਾਂ ਨੇ ਵੀ ਕਰਨੇ ਸੀ ਜੇ ਇਹ ਪਾਵਰ ਚ ਆ ਜਾਂਦੇ ਕੇਂਦਰ ਦੇ ਵਿੱਚ ਇਹ WTO ਦਾ ਹਿੱਸਾ ਆ ਤੇ ਨੰਬਰ 2 ਤੇ ਆ ਜਿਹੜੇ ਕਾਰਨ ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਨੇ ਦੱਸੇ ਆ ਤੇ ਡਾਕਟਰ ਸੋਈ ਉਹਨਾਂ ਦਾ ਮੈਂ ਜਵਾਬ ਦੇ ਦਿੰਦਾ ਆ ਸਭ ਤੋਂ ਖਤਰਨਾਕ ਪਾਰਟੀ ਜਿਹੜੀ ਐਂਟੀ ਨੈਸ਼ਨਲ ਪਾਰਟੀ ਹੈ ਉਹ ਹੈ ਭਾਰਤੀ ਜਨਤਾ ਪਾਰਟੀ ਇਹ ਜਵਾਬ ਟਵਿਸਟ ਕਰਨ ਨਾਲ ਕਿ ਕੇਜਰੀਵਾਲ ਨੇ ਫਲਾਣੇ ਵੇਲੇ ਧਰਨਾ ਦਿੱਤਾ ਸੀ ਤਾਂ ਹੁਣ ਇਹਦੇ ਹੁਣ ਧਰਨਾ ਦੇ ਰਹੇ ਤੁਸੀਂ ਬਹੁਤ ਖਤਰਨਾਕ ਬੰਦੇ ਹੋ ਦੇਖੋ ਫੇਰ ਵਿੱਚ ਬੋਲਣ ਲੱਗ ਗਏ ਚਲੋ ਮੇਰੇ ਕੋਲ ਵਕਤ ਨਹੀਂ ਹੈ ਸਰ ਵਕਤ ਨਹੀਂ ਹੈ ਪਲੀਜ਼ ਸਾਨੂੰ ਜਿੰਦਗੀ ਅਸੀਂ ਜੱਫਾ ਪਾਉਣਾ ਹੈ ਨਾ ਬਹੁਤ ਧੰਨਵਾਦ ਸਗੇੜਾ ਸਾਹਿਬ ਤੁਹਾਡਾ ਸੋਈ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ ਹਰਦੀਪ ਸਿੰਘ ਜਿਹੜਾ ਤੁਹਾਡਾ ਵੀ ਬਹੁਤ ਧੰਨਵਾਦ ਪ੍ਰੋਫੈਸਰ ਜੀ ਮੈਂ ਅਖੀਰ ਵਿੱਚ ਤੁਹਾਡੇ ਕੋਲ ਆਉਣਾ ਸੀਗਾ ਪਰ ਨਹੀਂ ਆ ਸਕਿਆ ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕੈਪਟਨ ਤੇ ਪ੍ਰੈਜ਼ੀਡੈਂਟ ਦੀ ਥਾਂ PM ਨਾਲ ਮਿਲਣ ਦੇ ਪ੍ਰੈਸ਼ਰ ਪਿੱਛੇ ਕਿਹੜੀ ਪੋਲਿਟਿਕਸ ਹੈ ਇਸ ਪੋਲਿਟਿਕਸ ਨੂੰ ਤੁਸੀਂ ਇਹ ਬਖੂਬੀ ਇਸ ਡਿਬੇਟ ਵਿੱਚ ਸਮਝ ਚੁੱਕੇ ਹੋਵੋਗੇ ਮੈਂ ਤੁਹਾਨੂੰ ਵਾਅਦਾ ਕੀਤਾ ਸੀਗਾ ਕਿ ਤੁਹਾਡੇ ਹਰ ਸਵਾਲ ਦਾ ਜਵਾਬ ਲੈ ਕੇ ਦਊਂਗਾ ਮੈਂ ਆਪਦੀ ਕੋਸ਼ਿਸ਼ ਵਿੱਚ ਕਿੰਨਾ ਸਫਲ ਹੋਇਆ ਸਾਡੀ ਟੀਮ ਕਿੰਨੀ ਸਫਲ ਹੋਈ ਉਸ ਦਾ ਜਵਾਬ ਤੁਹਾਡੇ ਕੋਲ ਆ ਪਰ ਕਿਸਾਨ ਅੰਦੋਲਨ ਨੂੰ ਇਸ ਰਾਜਨੀਤੀ ਦੇ ਵਿੱਚ ਕੋਈ ਜਵਾਬ ਮਿਲੂਗਾ ਸਾਡਾ ਕੰਸਰਨ ਕਿਸਾਨ ਹੈ ਕਿਸਾਨ ਅੰਦੋਲਨ ਦੀ ਕਿੰਨੀ ਗੱਲ ਹੋ ਰਹੀ ਹੈ ਮਿਲਣੀ ਦੇ ਵਿਚਾਲੇ ਕਿਸਾਨ ਅੰਦੋਲਨ ਦੇ ਮਾਮਲਿਆਂ 'ਤੇ ਇਹ ਸਿਆਸਤ ਸੰਜੀਦਾ ਹੈ ਜਾਂ ਨਹੀਂ ਬਹੁਤ ਸਾਰੇ ਸਵਾਲ ਹੈ ਉਹਨਾਂ ਸਵਾਲਾਂ ਦੇ ਜਵਾਬ ਅਸੀਂ ਲੈਂਦੇ ਰਹਾਂਗੇ ਬਹੁਤ ਧੰਨਵਾਦ